दास पगबंध रामदास अर्जन गुरु बर श्री हर गोबिंद हरि राय हर कृष्ण गुर तेग बहादुर चंद दसवें गोबिंद सिंह गुर नमो चरण अरबिंद जिसमें है अमृत ज्ञान है माणक भगत बैराग श्री गुरु ग्रंथ साहिब उद्द बंदों करे अनुराग जिसमें है अमृत ज्ञान है माणक भगत बैराग श्री गुरु ग्रंथ साहिब उद्द बंदों करे अनुराग एकंकारा सतगुरु तेह प्रसाद सच होए वाहे गुरु जी की फतेह बिघन विनाशन सोए धन धन सतगुरु गरीब नवाज दीन दुनिया दे मालक चवर छतर तखत दे मालक समरथ गुरु परतख गुरु दीन दयाल कृपाल अंतरजामी पूर्ण पार ब्रह्म परमेश्वर वाहिगुरु अकाल पुरख स्वरूप सच्चे पातशाह दासां गरीबां सिखां सेवकां दी सदा इज्जत रखण वाले पत रखण वाले दया करन वाले रहमतां करन वाले हाजरा हजूर जहरा जहूर सर्ब कर वाले हाजरा हजूर जहरा जहूर सर्ब कला भरपूर अंतरजामी सुख निदान सच्चे पातशाह धन धन सतगुरु श्री गुरु ग्रंथ साहिब जी धन महाराज धन श्री गुरु ग्रंथ साहिब जी महाराज। बड़े ही प्यार दे नाल सब सिख संगत दोवें हाथ जोड़ के गज के कहो जी धन धन श्री गुरु ग्रंथ साहिब जी महाराज। धन धन श्री गुरु ग्रंथ साहिब जी महाराज। सतगुरु सच्चे पातशाह महाराज जी दी पवित्र पावन हाजरी विखे सुभाए मन संगत जी आप जी बड़े ही प्यार नाल सतगुरु जी की हाजरी में बैठे हो आपां सारिआं नूं गुरु जी की हाजरी में बैठण दा सुभाग समा सतगुरु जी की मेहर कृपा दे नाल बख्शिश दे नाल प्राप्त होया। आओ बड़े प्यार नाल दोवें हाथ जोड़ के गज के सारी संगत फतेह बुलाओ जी। वाहिगुरु जी का खालसा खालसा वाहिगुरु जी की वाहिगुरु जी की फतेह। फतेह। हजूर गरीब नवाज सच्चे पातशाह धन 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 सतगुरु श्री गुरु नानक देव महाराज सच्चे पातशाह जी दी महान पवित्र सुख देण वाली कथा सिखिया भरपूर गुरु जी का जीवन आप जी बड़े ही प्यार दे नाल हर रोज़ सरवण करते हो। एक बार सारी संगत ऐ मन अपने एकाग्र करके सुरतियां जोड़ के गज के कहो धन धन श्री गुरु नानक देव साहिब जी धन महाराज। धन श्री गुरु नानक देव साहिब जी सच्चे महाराज। पातशाह गरीब नवाज संसार दे विच विचर विचर के संसार दे जीवां दा भला कर रहे है। कोई किन्या भी टुटिया होया सी महाराज सच्चे पातशाह ने उन्हों नाम नाल जोड़िया जी भजन दे नाल जोड़िया भगती दे नाल जोड़िया सिमरन दे नाल जोड़िया जी। ओहो लोग जेड़े धार्मिक सन पर किसे किसे कारण करके रुके हुए सन अवस्था उन्हां दी रुकी हुई सी सच्चे पातशाह महाराज उन्हां दी अवस्था नूं भी अगे तोरदे है जी। ऐसी कथा प्रसंग आप जी सरवण कर रहे हो पहला सच्चे पातशाह महाराज हरिद्वार की धरती ते जाके उत्थों दे लोकां नूं वाहिगुरु जी दे नाल जोड़िया फिर महाराज सच्चे पातशाह अयोध्या गए है द्वारका भी गए हैं सच्चे पातशाह महाराज काशी गए हैं
ਕਾਸ਼ੀ ਵਿੱਚ ਬੜੇ ਬੜੇ ਵਿਦਵਾਨ ਪੰਡਿਤ ਰਹਿੰਦੇ ਸਨ ਔਰ ਐਸੇ ਪੰਡਿਤ ਸਨ ਜਿਨ੍ਹਾਂ ਨੇ ਬੜੇ ਬੜੇ ਗ੍ਰੰਥ ਜ਼ੁਬਾਨੀ ਕੰਠ ਕੀਤੇ ਸਨ ਜੀ। ਹਿਰਦੇ ਸ਼ਾਂਤ ਨਹੀਂ ਸੀ ਹੋਏ ਹੋਏ। ਉਹਨਾਂ ਮਹਾਰਾਜ ਨੂੰ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮਹਾਰਾਜ ਸਾਡੇ ਹਿਰਦੇ ਨਹੀਂ ਸ਼ਾਂਤ ਹੋਏ। ਮਹਾਰਾਜ ਨੇ ਦੱਸਿਆ ਕਿਸੇ ਨਾ ਕਿਸੇ ਤਰੀਕੇ ਦੀ ਖੋਟ ਹੈ, ਖੋਟ ਹੋਣੇ ਕਰਕੇ ਤੁਹਾਡੇ ਹਿਰਦੇ ਸ਼ਾਂਤ ਨਹੀਂ ਹੋਏ। ਬੜੇ ਪ੍ਰਮਾਣ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਨਾਂ ਨੂੰ ਦਿੱਤੇ, ਸਾਰੇ ਤੁਸੀਂ ਸਰਵਣ ਕੀਤੇ ਸਨ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਮਝਾਇਆ, ਭਾਈ ਸਿਮਰਨ ਹੀ ਤੱਤ ਹੈ, ਸਿਮਰਨ ਹੀ ਤੱਤ ਹੈ, ਵਾਹਿਗੁਰੂ ਜੀ ਦਾ ਨਾਮ ਤੱਤ ਹੈ। ਕਹਿਣ ਲੱਗੇ ਜੀ ਪਰਮੇਸ਼ਰ ਦੇ ਨਾਮ ਬੜੇ ਨੇ, ਕਿਹਦਾ ਜਾਪ ਕਰਨਾ ਚਾਹੀਦਾ। ਮਹਾਰਾਜ ਨੇ ਸਿੱਖਿਆ ਦਿੱਤੀ। ਮਹਾਰਾਜ ਕਹਿੰਦੇ ਭਾਈ ਤੁਸੀਂ ਦਰਿਆ ਪਾਰ ਕਰਨਾ ਹੋਵੇ ਉੱਥੇ ਕਈ ਬੇੜੀਆਂ ਹੁੰਦੀਆਂ ਨੇ, ਹਰ ਬੇੜੀ ਦਰਿਆ ਪਾਰ ਕਰਾਉਣ ਦੀ ਸਮਰੱਥਾ ਰੱਖਦੀ ਹੈ, ਪਰ ਬੰਦੇ ਨੂੰ ਉਸੇ ਬੇੜੀ ਨਾਲ ਮਤਲਬ ਹੁੰਦਾ ਜਿਸ ਵਿੱਚ ਉਹ ਬੈਠਾ ਹੈ ਜੀ, ਉਸੇ ਬੇੜੀ ਨਾਲ ਹੀ ਕੰਮ ਹੁੰਦਾ। ਬਸ ਇਸੇ ਤਰ੍ਹਾਂ ਮਹਾਰਾਜ ਕਹਿੰਦੇ ਇਸੇ ਤਰ੍ਹਾਂ ਸਿਮਰਨ ਹੈ, ਕੋਈ ਸ਼ਬਦ ਹੈ, ਭਾਵੇਂ ਗੁਰੂ ਕਾ ਸਿੱਖ ਗੁਰਮੰਤਰ ਜਪ ਲਵੇ, ਮੂਲ ਮੰਤਰ ਜਪ ਲਵੇ, ਭਾਵੇਂ ਵਾਹਿਗੁਰੂ ਕਹਿ ਲਵੇ, ਮੂਲ ਮੰਤਰ ਜਪ ਲਵੇ, ਉਹ ਡਟਿਆ ਰਵੇ ਜੀ। ਜੋ ਗੁਰੂ ਨੇ ਬਖਸ਼ਿਸ਼ ਕਰ ਦਿੱਤਾ ਉਹਦੇ 'ਤੇ ਡਟਿਆ ਰਵੇ ਜੀ। ਆਪਾਂ ਗੁਰਬਾਣੀ ਪੜ੍ਹਦੇ ਹਾਂ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਮਨ ਲੀਨਾ ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਪਿਆਰਿਓ ਐਸੇ ਰੱਬ ਦੇ ਭਗਤ ਬੈਠੇ ਹੈ ਜਿਨ੍ਹਾਂ ਨੇ ਗੋਬਿੰਦ ਗੋਬਿੰਦ ਜਪਿਆ, ਜਿਨ੍ਹਾਂ ਨੇ ਹਰ ਹਰ ਕਰਕੇ ਜਪਿਆ, ਜਿਨ੍ਹਾਂ ਨੇ ਰਾਮ ਰਾਮ ਕਰਕੇ ਜਪਿਆ, ਓਮ ਓਮ ਕਰਕੇ ਜਪਿਆ, ਕੋਈ ਕਿਸੇ ਤਰੀਕੇ ਨਾਲ ਵੀ ਜਪੇ, ਗੱਲ ਤਾਂ ਉਹਦੇ ਨਾਮ ਦੀ ਹੈਗੀ ਹੈ ਜੀ, ਗੱਲ ਤਾਂ ਨਾਮ ਦੀ ਹੈ। ਨਾਮ ਨੇ ਭਲਾ ਕਰਨਾ ਹੀ ਕਰਨਾ ਹੈ। ਕਾਸ਼ੀ ਦੇ ਪੰਡਿਤ ਸੱਚੇ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਮਹਾਰਾਜ ਤੁਸੀਂ ਸਾਡੇ ਗੁਰੂ ਅਤੇ ਮਹਾਰਾਜ ਹੁਣ ਸਾਡੇ 'ਤੇ ਕਿਰਪਾ ਕਰੋ ਅਤੇ ਸਾਨੂੰ ਨਾਮ ਬਖਸ਼ਿਸ਼ ਕਰੋ। ਮਹਾਰਾਜ ਕਹਿੰਦੇ ਭਾਈ ਸਤਨਾਮ ਜਪਿਆ ਕਰੋ ਤੁਹਾਡਾ ਭਲਾ ਹੋਏਗਾ। ਇੱਥੋਂ ਤੱਕ ਸੰਗਤ ਜੀ ਆਪਾਂ ਕਥਾ ਸਰਵਣ ਕੀਤੀ ਸੀ। ਸਤਿਗੁਰੂ ਜੀ ਦਾ ਮਹਾਨ ਪਵਿੱਤਰ ਸ੍ਰੇਸ਼ਠ ਇਤਿਹਾਸ ਅੱਗੋਂ ਜੋ ਵੀ ਪ੍ਰਸੰਗ ਹੈ ਉਹ ਆਪਾਂ ਹੁਣ ਬੜੇ ਪਿਆਰ ਦੇ ਨਾਲ ਸਾਰੀ ਸੰਗਤ ਨੇ ਸਰਵਣ ਕਰਨਾ ਹੈ। ਆਓ ਕਥਾ ਸਰਵਣ ਕਰਨ ਤੋਂ ਪਹਿਲਾਂ ਸਾਰੀ ਸੰਗਤ ਗੱਜ ਕੇ ਆਖੋ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ। ਹੁਣ ਆਪ ਜੀ ਬੜੇ ਪਿਆਰ ਦੇ ਨਾਲ ਸਰਵਣ ਕਰੋ ਜੀ, ਆਖੋ ਜੀ ਸਤਨਾਮ ਸ਼੍ਰੀ ਗੁਰੂ ਸਾਹਿਬ ਜੀ, ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਚੌਪਾਈ ਸੁਣ ਸ਼੍ਰੀ ਅੰਗਦ ਕਥਾ ਰਸਾਲਾ। ਭਾਈ ਬਾਲਾ ਜੀ ਹਜ਼ੂਰ ਸੱਚੇ ਪਾਤਸ਼ਾਹ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਕਥਾ ਸੁਣਾ ਰਹੇ ਹੈ। ਕਹਿੰਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਰਸਦਾਈ ਕਥਾ ਅੱਗੋਂ ਸੁਣੋ ਮਹਾਰਾਜ। ਹਾਂਜੀ। ਆਗੈ ਗਮਨੇ ਬਹੁਰ ਕਿਰਪਾਲਾ। ਕਿਰਪਾਲੂ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਕਾਸ਼ੀ ਤੋਂ ਫਿਰ ਅੱਗੇ ਤੁਰੇ ਹਨ। ਜਗਨਨਾਥ ਕੋ ਜਿਹ ਅਸਥਾਨਾ, ਤੇ ਜਿੱਥੇ ਜਗਨਨਾਥ ਦਾ ਅਸਥਾਨ ਬਣਿਆ ਹੋਇਆ ਹੈ, ਤਾਹਾਂ ਜਾਏ ਪਹੁੰਚੇ ਗਤ ਦਾਨਾ। ਮੁਕਤੀ ਦੇਣ ਵਾਲੇ ਸੱਚੇ ਪਾਤਸ਼ਾਹ ਜਗਨਨਾਥ ਪੁਰੀ ਦੇ ਵਿੱਚ ਪਹੁੰਚੇ ਜੀ। ਅੱਜ ਵੀ ਉੱਥੇ ਜਗਨਨਾਥ ਵਿੱਚ ਬੜਾ ਵੱਡਾ ਮੰਦਰ ਬਣਿਆ ਹੋਇਆ, ਤਿੰਨ ਮੂਰਤੀਆਂ ਰੱਖਦੇ ਹੈ, ਉਹਦੀ ਪੂਜਾ ਕਰਦੇ ਹੈ, ਉਹਦੀ ਫਿਰ ਰੱਥ ਯਾਤਰਾ ਵੀ ਕੱਢਦੇ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਉੱਥੇ ਪਹੁੰਚੇ ਹੈ। ਹਾਂਜੀ। ਹਰ ਮੰਦਰ ਕੇ ਦਰ ਪਰ ਜਾਈ, ਜਗਨਨਾਥ ਦੇ ਦਰਵਾਜ਼ੇ ਦੇ ਉੱਤੇ ਜਾ ਕੇ ਨਾ, ਜਿੱਥੇ ਦਰਵਾਜ਼ਾ ਸੀ
ਭਾਵ ਦਰਵਾਜ਼ੇ ਤੇ ਬੈਠ ਗਏ, ਸੱਚੇ ਪਾਤਸ਼ਾਹ ਦਰਵਾਜ਼ੇ ਦੇ ਲਾਗੇ ਬੈਠ ਗਏ। ਹਾਂਜੀ, ਬੈਠੇ ਕਿਤਕ ਕਾਲ ਤੇ ਥਾਈ, ਕਾਫੀ ਸਮਾਂ ਮਹਾਰਾਜ ਉੱਥੇ ਬੈਠੇ ਰਹੇ, ਸਵੇਰ ਦੇ ਬੈਠੇ ਹੈ ਸੱਚੇ ਪਾਤਸ਼ਾਹ ਉੱਥੇ ਬੈਠੇ ਰਹੇ। ਭਾਈ ਬਾਲਾ ਜੀ, ਮਰਦਾਨਾ ਜੀ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਨਾਲ ਹਨ। ਹਾਂਜੀ, ਸੰਧਿਆ ਕਾਲ ਪਹੁੰਚਿਓ ਜਬ ਹੀ, ਬੈਠਿਆਂ ਬੈਠਿਆਂ ਪਿਆਰਿਓ ਸੰਧਿਆ ਦਾ ਸਮਾਂ ਹੋ ਗਿਆ, ਸ਼ਾਮਾਂ ਦਾ ਸਮਾਂ ਹੋ ਗਿਆ। ਹਾਂਜੀ, ਸਭ ਪੰਡੇ ਮਿਲ ਆਏ ਤਬ ਹੀ, ਸ਼ਾਮਾਂ ਦਾ ਸਮਾਂ ਹੋਇਆ ਤੇ ਹਰ ਧਾਰਮਿਕ ਮੰਦਿਰ ਵਿੱਚ ਸ਼ਾਮ ਨੂੰ ਆਰਤੀ ਹੁੰਦੀ ਹੈ। ਹਰ ਧਾਰਮਿਕ ਮੰਦਿਰ ਵਿੱਚ, ਧਾਰਮਿਕ ਸਥਾਨ ਤੇ ਹਿੰਦੂ ਵੀਰ ਆਰਤੀ ਕਰਦੇ ਹੈ। ਆਰਤੀ ਦਾ ਸਮਾਂ ਜਾਣ ਕੇ ਸਭ ਵੀਰ ਪਾਂਡੇ ਜਿਹੜੇ ਸਨ ਉਹ ਇਕੱਠੇ ਹੋ ਕੇ ਆਰਤੀ ਕਰਨ ਵਾਸਤੇ ਆਏ ਜੀ। ਹਾਂਜੀ, ਕਰਨ ਲੱਗੇ ਆਰਤੀ ਤਿਹਵਾ, ਪਿਆਰਿਓ ਥਾਲ ਦੇ ਵਿੱਚ ਦੀਵਾ ਰੱਖਿਆ, ਧੂਫ ਰੱਖੀ ਤੇ ਫੁੱਲ ਰੱਖੇ, ਕਈ ਕੁਝ ਕੀਤਾ ਤੇ ਆਰਤੀ ਕਰਨ ਲੱਗ ਪਏ। ਬੜੇ ਪੰਡਿਤ ਆਏ ਜੀ, ਆਰਤੀ ਕਰਨ ਲੱਗ ਪਏ, ਆਰਤੀ ਦੇ ਵਿੱਚ ਸਭਨਾਂ ਦੀ ਸੁਰਤ ਜੁੜ ਗਈ ਜੀ। ਹਾਂਜੀ, ਜਗਨਨਾਥ ਕੋ ਮੰਦਰ ਤਿਹਵਾ, ਹਾਂਜੀ ਸ਼੍ਰੀ ਗੁਰੂ ਬੈਠੇ ਰਹੇ ਅਡੋਲਾ, ਮਹਾਰਾਜ ਸੱਚੇ ਪਾਤਸ਼ਾਹ ਨਹੀਂ ਉੱਠੇ ਆਰਤੀ ਚ, ਮਹਾਰਾਜ ਬੈਠੇ ਰਹੇ ਸੱਚੇ ਪਾਤਸ਼ਾਹ। ਹਾਂਜੀ, ਠਾਂਡੇ ਭਏ ਨਾ ਕੁਛ ਮੁਖ ਤੇ ਬੋਲਾ, ਕੁਝ ਨਾ ਮਹਾਰਾਜ ਨੇ ਬੁੱਖੋ ਬੋਲਿਆ ਤੇ ਖੜੇ ਵੀ ਨਾ ਹੋਏ ਮਹਾਰਾਜ। ਉਂਝ ਆਰਤੀ ਦਾ ਨਿਯਮ ਹੈ ਹਿੰਦੂ ਧਰਮ ਵਿੱਚ, ਜਦੋਂ ਆਰਤੀ ਹੁੰਦੀ ਹੈ ਨਾ ਸਾਰੇ ਖਲੋ ਜਾਂਦੇ ਹੈ, ਆਰਤੀ ਵਿੱਚ ਖਲੋਣਾ ਮਰਜ਼ਾਦਾ ਮੰਨਦੇ ਹੈ। ਮਹਾਰਾਜ ਖਲੋਤੇ ਵੀ ਨਹੀਂ ਜੀ, ਜਿਵੇਂ ਆਪਾਂ ਅਰਦਾਸ 'ਚ ਸਾਰੇ ਖਲੋਂਦੇ ਹਾਂ, ਉਹ ਆਰਤੀ 'ਚ ਸੱਚੇ ਪਾਤਸ਼ਾਹ ਖਲੋਤੇ ਵੀ ਨਾ। ਹਾਂਜੀ, ਤੇਹ ਸ਼ਿਨ ਪੰਡੇ ਰਿਸ ਉਰਧਾਰੀ, ਤੇ ਵੇਖ ਕੇ ਨਾ ਜਿਹੜੇ ਪਾਂਡੇ ਸਨ ਪੰਡਿਤ ਸਨ ਉਹਨਾਂ ਨੂੰ ਗੁੱਸਾ ਬੜਾ ਚੜਿਆ ਜੀ, ਵੀ ਸਾਰੇ ਖਲੋਤੇ, ਆਰਤੀ ਦਾ ਨਿਯਮ ਹੈ ਤੇ ਇਹ ਬੈਠੇ ਰਹੇ ਆ, ਉਹਨਾਂ ਨੂੰ ਗੁੱਸਾ ਚੜ ਗਿਆ ਜੀ। ਹਾਂਜੀ, ਆਨ ਸਮੀਪਾ ਗਿਰਾ ਉਚਾਰੀ, ਤੇ ਸੱਚੇ ਪਾਤਸ਼ਾਹ ਜੀ ਦੇ ਨੇੜੇ ਆਏ ਜੀ ਕੁਝ ਪੰਡਿਤ ਇਕੱਠੇ ਹੋ ਕੇ, ਕਹਿੰਦੇ ਪਹਿਲਾਂ ਆਰਤੀ ਕਰ ਲਈਏ ਤੇ ਫਿਰ ਗੱਲ ਕਰਦੇ ਹਾਂ। ਆਰਤੀ ਕਰ ਲਈਏ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਨੇੜੇ ਆ ਕੇ ਨਾ ਮਹਾਰਾਜ ਨੂੰ ਕਹਿਣ ਲੱਗੇ ਗੁੱਸੇ ਵਿੱਚ ਜੀ। ਹਾਂਜੀ, ਕੋ ਹੈ ਤੂੰ ਕਿਹ ਥਲ ਤੇ ਆਇਓ, ਗੁੱਸੇ 'ਚ ਫਿਰ ਬੰਦਾ ਇੰਝ ਬੋਲਦਾ ਜੀ, ਕਹਿੰਦੇ ਕੌਣ ਹੈ ਭਾਈ ਤੂੰ, ਕਿੱਥੋਂ ਆਏ ਹੋ। ਹਾਂਜੀ, ਹੈ ਅਣਜਾਣ ਭੇਦ ਨਹਿ ਪਾਇਓ, ਤੁਸੀਂ ਅਣਜਾਣ ਹੋ, ਤੁਹਾਨੂੰ ਮਰਜ਼ਾਦਾ ਦਾ ਨਹੀਂ ਪਤਾ ਲੱਗਦਾ। ਸਾਨੂੰ ਲੱਗਦਾ ਵੀ ਤੁਹਾਨੂੰ ਮਰਜ਼ਾਦਾ ਦਾ ਪਤਾ ਨਹੀਂ ਹੈਗਾ ਇੱਥੋਂ ਦੀ। ਹਾਂਜੀ, ਸਭਨ ਆਰਤੀ ਖਰੇ ਉਤਾਰੀ, ਅਸੀਂ ਸਾਰੇ ਜਗਨਨਾਥ ਜੀ ਦੀ ਖਲੋ ਕੇ ਆਰਤੀ ਉਤਾਰਦੇ ਹਾਂ, ਆਰਤੀ ਕਰਦੇ ਹਾਂ ਖਲੋ ਕੇ। ਹਾਂਜੀ, ਤੂੰ ਬੈਠੇ ਹੋ ਰਹੇ ਹੋ ਇਹ ਬਾਰੀ, ਤੇ ਤੁਹਾਨੂੰ ਪਤਾ ਨਹੀਂ ਸੀ ਉਹ ਤੇ ਤੂੰ ਕਰਕੇ ਗੱਲ ਕਰਦੇ ਸੀਗੇ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਕਹਿੰਦੇ ਲੱਗਦਾ ਤੁਹਾਨੂੰ ਪਤਾ ਨਹੀਂ ਸੀ ਕਿਸੇ ਗੱਲ ਦਾ। ਹਾਂਜੀ, ਜਗਨਨਾਥ ਕੋ ਭਾਓ ਨਾ ਕੀਨੋ, ਤੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਕਹਿਣ ਲੱਗੇ ਤੁਸੀਂ ਜਗਨਨਾਥ ਦਾ ਬਿਲਕੁਲ ਭਾਓ ਨਹੀਂ ਕੀਤਾ। ਦੇਵਤੇ ਮੰਨੇ ਗਏ ਜੀ ਜਗਨਨਾਥ ਜੀ, ਨਾਲ ਉਹਨਾਂ ਦੇ ਭੈਣ ਭਾਈ ਉਹਨਾਂ ਦੀ ਵੀ ਮੂਰਤੀ ਹੈ, ਤੁਸੀਂ ਬਿਲਕੁਲ ਸਤਿਕਾਰ ਨਹੀਂ ਕੀਤਾ ਜਗਨਨਾਥ ਜੀ ਦਾ। ਉੱਠਿਓ ਨਾ ਤਿਹ ਸ਼ਿਨ ਕਿਆ ਤੈਂ ਚੀਨੋ, ਤੁਸੀਂ ਇਹਨਾਂ ਨੂੰ ਕੀ ਜਾਣਿਆ, ਚਲੋ ਅਸੀਂ ਖਲੋਤੇ ਸਾਨੂੰ ਵੇਖ ਕੇ ਖਲੋ ਜਾਂਦੇ, ਤੁਸੀਂ ਜਾਣਿਆ ਹੀ ਕੁਛ ਨਹੀਂ ਜਗਨਨਾਥ ਜੀ ਨੂੰ। ਹਾਂਜੀ, ਸੁਣ ਕਰ ਜਗ ਗੁਰ ਬਚਨ ਬਖਾਨੇ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਜਗਤ ਦੇ ਮਾਲਕ ਧੰਨ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਸੁਣ ਕੇ ਤੇ ਉਹਨਾਂ ਦਾ ਵੀ ਭਲਾ ਕਰਨ ਲੱਗੇ ਜੀ, ਸਮਤ ਦੇਣ ਲੱਗੇ ਉਹਨਾਂ ਨੂੰ ਵੀ। ਹਾਂਜੀ, ਸਦਾ ਆਰਤੀ ਹਮ ਪਹਿਚਾਨੇ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਭਾਈ ਤੁਸੀਂ ਦਿਨ 'ਚ ਇੱਕ ਵਾਰ ਜਾਂ ਦੋ ਵਾਰ ਆਰਤੀ ਕਰਦੇ ਹੋ, ਇੱਕ ਵਾਰੀ ਸਵੇਰੇ ਆਰਤੀ ਕਰਦੇ ਤੇ ਇੱਕ ਵਾਰੀ ਸ਼ਾਮ ਨੂੰ ਕਰਦੇ ਜੀ। ਮਹਾਰਾਜ ਕਹਿਣ ਲੱਗੇ ਤੁਸੀਂ ਦਿਨ ਵਿੱਚ ਇੱਕ ਜਾਂ ਦੋ ਵਾਰ ਆਰਤੀ ਕਰਦੇ 'ਚ
ਅਸੀਂ ਸਦਾ ਹੀ ਆਰਤੀ ਕਰਦੇ ਹਾਂ ਮਹਾਰਾਜ ਕਹਿੰਦੇ, ਅਸੀਂ ਸਦਾ ਹੀ ਆਰਤੀ ਕਰਦੇ ਹਾਂ ਔਰ ਆਰਤੀ ਹੋ ਰਹੀ ਹੈ, ਹਰ ਵਕਤ ਆਰਤੀ ਹੋ ਰਹੀ। ਤੁਸੀਂ ਕਹਿੰਦੇ ਆਰਤੀ 'ਚ ਉੱਠ ਕੇ ਨਹੀਂ ਖਲੋਤੇ, ਪਿਆਰਿਓ ਇਸ ਸਮੇਂ ਅਸੀਂ ਬੈਠੇ ਹਾਂ ਨਾ, ਆਰਤੀ ਤਾਂ ਹੁਣ ਵੀ ਹੋ ਰਹੀ ਹੈ। ਹਾਂਜੀ, ਸਰਬ ਸ਼ਿਰੋਮਣ ਜਸ ਪ੍ਰਭ ਉੱਚੇ, ਕਰੈ ਆਰਤੀ ਤਸ ਮਨ ਸੂਚੇ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਜਿਹੜਾ ਪਰਮੇਸ਼ਰ ਸਭ ਤੋਂ ਉੱਚਾ ਹੈ, ਸਭ ਤੋਂ ਉੱਚਾ ਹੈ, ਜਿਸ ਦੀ ਆਰਤੀ ਹਰ ਸਮੇਂ ਹੋ ਰਹੀ ਹੈ, ਅਸੀਂ ਤਾਂ ਉਹਦੀ ਆਰਤੀ 'ਚ ਵਿਸ਼ਵਾਸ ਰੱਖਦੇ ਹਾਂ। ਗੱਜ ਕੇ ਆਖੋ ਵਾਹਿਗੁਰੂ। ਹਰ ਰੋਜ਼ ਬਹੁਤ ਸਾਰੇ ਗੁਰੂ ਘਰਾਂ ਵਿੱਚ ਤਖ਼ਤ ਸਾਹਿਬਾਨ ਅਤੇ ਇੱਥੋਂ ਤੱਕ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਵੀ ਪਿਆਰਿਓ ਆਰਤੀ ਵਾਲਾ ਸ਼ਬਦ ਪੜ੍ਹਿਆ ਜਾਂਦਾ ਹੈ ਜੀ। ਉਸ ਸਮੇਂ ਮਹਾਰਾਜ ਨੇ ਉਚਾਰਿਆ, ਜਿਸ ਆਰਤੀ ਦੇ ਵਿੱਚ ਰੱਬ ਦੀ ਆਰਤੀ ਦਾ ਜ਼ਿਕਰ ਕੀਤਾ ਗਿਆ ਜੀ, ਇਹ ਸ਼ਬਦ ਸਾਡੇ ਨਿਤਨੇਮ ਵਿੱਚ ਸ਼ਾਮਿਲ ਕੀਤਾ। ਭਾਈ ਗੁਰਦਾਸ ਜੀ ਨੇ ਲਿਖਿਆ, ਸੋਦਰ ਆਰਤੀ ਗਾਵੀਐ ਅੰਮ੍ਰਿਤ ਵੇਲੇ ਜਾਪ ਉਚਾਰਾ। ਗੱਜ ਕੇ ਆਖੋ ਵਾਹਿਗੁਰੂ। ਚਲੋ ਉਂਝ ਸੰਗਤ ਜੀ ਆਪਾਂ ਰਹਿਰਾ ਸਾਹਿਬ ਦਾ ਪਾਠ ਕਰਦੇ ਹਾਂ, ਆਰਤੀ ਨਹੀਂ ਪੜ੍ਹਦੇ, ਆਰਤੀ ਵਾਲਾ ਸ਼ਬਦ ਨਹੀਂ ਪੜ੍ਹਦੇ। ਬੜੀ ਸਿੱਖਿਆ ਵਾਲਾ ਆਰਤੀ ਵਾਲਾ ਸ਼ਬਦ ਹੈ ਇਹ, ਅਤੇ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਿਵਾਜ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕਰਤਾਰਪੁਰ ਸਾਹਿਬ ਜਦੋਂ ਸਿੱਖਾਂ ਦਾ ਨਿਤਨੇਮ ਬੰਨਿਆ ਨਾ ਜੀ, ਉਦੋਂ ਆਰਤੀ ਵਾਲਾ ਸ਼ਬਦ ਨਾਲ ਹੀ ਵਿੱਚ ਐਡ ਕੀਤਾ ਜੀ। ਤੁਸੀਂ ਪੜ੍ਹ ਲਓ, ਭਾਈ ਗੁਰਦਾਸ ਜੀ ਲਿਖਦੇ, ਸੋ ਦਰ ਆਰਤੀ ਗਾ ਵੀ ਗਏ। ਗੱਜ ਕੇ ਆਖੋ ਵਾਹਿਗੁਰੂ। ਹੁਣ ਆਪਾਂ ਜਿੰਨੇ ਬੈਠੇ ਹਾਂ, ਆਪਾਂ ਵਿਚਾਰ ਕਰ ਲਈਏ, ਆਪਣੇ 'ਚੋਂ ਆਰਤੀ ਕਿੰਨੇ ਕੁ ਪੜ੍ਹਦੇ ਹੈ ਜੀ, ਆਰਤੀ ਵਾਲਾ ਸ਼ਬਦ ਕਿੰਨੇ ਕੁ ਪੜ੍ਹਦੇ ਹੈ। ਪਰ ਮਹਾਰਾਜ ਨੇ ਨਿਤਨੇਮ ਵੀ ਬਣਾ ਤਾ ਸੀ ਵੀ ਕਿਤੇ ਸਿੱਖ ਭੁਲੇਖੇ ਵਿੱਚ ਨਾ ਪੈ ਜਾਵੇ, ਭੁਲੇਖੇ ਵਿੱਚ ਨਾ ਪੈ ਜਾਵੇ। ਰੋਜ਼ ਆਰਤੀ ਵਾਲਾ ਸ਼ਬਦ ਪੜ੍ਹੇ ਅਤੇ ਉਹਨੂੰ ਪਤਾ ਲੱਗੇ ਪਰਮੇਸ਼ਰ ਦੀ ਆਰਤੀ ਹੋ ਰਹੀ ਹੈ। ਹਾਂਜੀ, ਅਲਪ ਆਰਤੀ ਕਿਆ ਤੁਮ ਕਰਹੋ। ਮਹਾਰਾਜ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਉਹਨਾਂ ਪਾਂਡਿਆਂ ਨੂੰ ਕਹਿਣ ਲੱਗੇ, ਤੁਸੀਂ ਤੇ ਬੜੀ ਛੋਟੀ ਜਿਹੀ ਆਰਤੀ ਕਰਦੇ ਹੋ। ਗੱਜ ਕੇ ਆਖੋ ਵਾਹਿਗੁਰੂ। ਬਹੁਤ ਛੋਟੀ ਆਰਤੀ ਕਰਦੇ ਮਹਾਰਾਜ ਕਹਿੰਦੇ ਤੁਸੀਂ। ਹਾਂਜੀ, ਤੁਸ਼ ਸੌਜ ਜਾਂ ਮਹਿ ਸ਼ੁਭ ਧਰਹੋ। ਛੋਟੀਆਂ ਛੋਟੀਆਂ ਸਮੱਗਰੀ ਦੀਆਂ ਚੀਜ਼ਾਂ ਮਹਾਰਾਜ ਕਹਿੰਦੇ ਤੁਸੀਂ ਰੱਖੀਆਂ, ਛੋਟਾ ਜਿਹਾ ਵਿੱਚ ਦੀਵਾ ਰੱਖਿਆ। ਸਾਧ ਸੰਗਤ ਦੀ ਆਰਤੀ ਕਿਵੇਂ ਕਰਦੇ ਆ? ਧੂਪ ਦੀਪ ਕ੍ਰਿਤ ਸਾਜ ਆਰਤੀ। ਮਹਾਰਾਜ ਕਹਿੰਦੇ ਤੁਸੀਂ ਛੋਟਾ ਜਿਹਾ ਦੀਵਾ ਰੱਖਿਆ, ਛੋਟੀ ਜਿਹੀ ਧੂਪ ਦਿਖਾਈ ਹੈ, ਥੋੜ੍ਹੇ ਜਿਹੇ ਫੁੱਲ ਰੱਖੇ ਹੈ ਅਤੇ ਥਾਲ ਨੂੰ ਘੁਮਾ ਰਹੇ ਹੋ, ਇਹਦਾ ਮਹਾਰਾਜ ਕਹਿੰਦੇ ਛੋਟੀ ਜਿਹੀ ਆਰਤੀ ਹੈ। ਵੱਡਿਆਂ ਦੀ ਆਰਤੀ ਵੀ ਵੱਡੀ ਹੁੰਦੀ ਸਾਧ ਸੰਗਤ ਦੀ। ਹਾਂਜੀ, ਮਨ ਨਿਰਮਲ ਨਹੀਂ ਮਨ ਨਿਰਮਲ ਕਰ ਨਹੀਂ ਟਿਕਾਵੋ। ਤੇ ਸੱਚੇ ਪਾਤਸ਼ਾਹ ਕਹਿਣ ਲੱਗੇ, ਉਹ ਵੀ ਥਾਲ ਘੁਮਾਉਣ 'ਚ ਧਿਆਨ ਰਹਿੰਦਾ ਹੈ, ਮਨ ਤੇ ਨਿਰਮਲ ਨਹੀਂ ਹੋ ਰਿਹਾ, ਮਨ ਤੇ ਟਿਕਾਉਂਦੇ ਨਹੀਂ ਜੇ ਤੁਸੀਂ। ਹਾਂਜੀ, ਤਾਉ ਅਭ ਮਤ ਕਿਆ ਫਲ ਤੁਮ ਪਾਵੋ। ਮਹਾਰਾਜ ਕਹਿੰਦੇ ਇਸ ਤਰੀਕੇ ਨਾਲ ਕਿਹੜਾ ਫਲ ਪ੍ਰਾਪਤ ਕਰੋਗੇ, ਇੰਜ ਨਹੀਂ ਫਲ ਮਿਲਣਾ ਤੁਹਾਨੂੰ ਆਰਤੀ ਦਾ। ਹਾਂਜੀ, ਪੰਡੇ ਕਹੇ ਆਰਤੀ ਕੈਸੀ। ਪਾਂਡਿਆਂ ਨੇ ਧੰਨ ਗੁਰੂ ਨਾਨਕ ਸਾਹਿਬ ਜੀ ਨੂੰ ਬੇਨਤੀ ਕੀਤੀ, ਮਹਾਰਾਜ ਤੁਸੀਂ ਕਿਹੜੀ ਆਰਤੀ ਦੀ ਗੱਲ ਕਰਦੇ ਹੋ? ਹਾਂਜੀ, ਨਿਤ ਪ੍ਰਤ ਕਰਤ ਰਹੋ ਕਹੋ ਤੈਸੀ। ਜਿਹੜੀ ਤੁਸੀਂ ਨਿਤਾ ਪ੍ਰਤੀ ਕਰਦੇ ਹੋ ਮਹਾਰਾਜ, ਸਾਨੂੰ ਵੀ ਦੱਸੋ ਉਹ ਕਿਹੜੀ ਆਰਤੀ ਹੈ। ਹਾਂਜੀ, ਤਿੰਨ ਤੇ ਸੁਣ ਕੇ ਕਿਰਪਾ ਨਿਧਾਨਾ। ਉਹਨਾਂ ਦੀ ਗੱਲ ਜਦੋਂ ਕਿਰਪਾ ਦੇ ਖਜ਼ਾਨੇ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਰਵਣ ਕੀਤੀ, ਸ਼ਬਦ ਆਰਤੀ ਰੀਤ ਬਖਾਨਾ, ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਆਰਤੀ ਦਾ ਸ਼ਬਦ ਉਚਾਰਿਆ ਉੱਥੇ ਜੀ, ਜਗਨਨਾਥ ਪੁਰੀ ਵਿੱਚ। ਮਰਦਾਨਿਆ ਤਾਰ ਛੇੜ ਬਾਣੀ ਆਈ ਹੈ। ਹਾਂਜੀ, ਧਨਾਸਰੀ ਮਹੱਲਾ ਪਹਿਲਾ ਆਰਤੀ
ਇੱਕ ਓਅੰਕਾਰ ਸਤਿਗੁਰ ਪ੍ਰਸਾਦ। ਔਰ ਜਦੋਂ ਮਹਾਰਾਜ ਨੇ ਸ਼ਬਦ ਉਚਾਰਿਆ ਸੰਗਤ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਿਰਲੇਖ ਹੀ ਉਚਾਰਿਆ, ਆਰਤੀ ਸਿਰਲੇਖ ਉਤਾਰ ਦਿੱਤਾ, ਪਰਮੇਸ਼ਰ ਦੀ ਆਰਤੀ ਦੱਸੀ, ਪਰਮੇਸ਼ਰ ਦੀ ਆਰਤੀ। ਹਾਂਜੀ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਨ ਲੋ ਪਵਨ ਚਬਰੋ ਕਰੇ ਸਗਲ ਬਨ ਰਾਏ ਫੁਲੰਤ ਜੋਤੀ, ਕੈਸੀ ਆਰਤੀ ਹੋਏ ਭਾਵ ਖੰਡਣਾ ਤੇਰੀ ਆਰਤੀ, ਅਨਹਤਾ ਸ਼ਬਦ ਵਾਜੰਤ ਪੇਰੀ, ਰਹਾਉ ਸਹਿਸ ਤਵ ਨੈਣ ਨਨ ਨੈਣ ਹੈ, ਤੋਹੇ ਕਉ ਸਹਿਸ ਮੂਰਤ ਨਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ ਗੰਧ ਬਿਨ, ਸਹਿਸ ਤਵ ਗੰਧ ਏਵ ਚਲਤ ਮੋਹੀ, ਸਭ ਮੈਂ ਜੋਤ ਜੋਤ ਹੈ ਸੋਏ ਤਿਸਕੈ ਚਾਨਣ, ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋ ਤਿਸ ਭਾਵੈ ਸੋ ਆਰਤੀ ਹੋਏ, ਹਰ ਚਰਣ ਕਮਲ ਮਕਰੰਦ ਲੋਭਿਤ ਮਨੋ ਅਨ ਦਿਨੋ ਮੋਹੇ, ਆਹੀ ਪਿਆਸਾ ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾਤੇ ਤੇਰਾ ਨਾਮ ਵਾਸਾ, ਕਿਰਪਾ ਜਲ ਦੇਹ ਨਾਨਕ ਸਾਰੰਗ ਕੋ ਹੋਏ ਜਾਤੇ ਤੇਰਾ ਨਾਮ ਵਾਸਾ। ਮਹਾਰਾਜ ਕਹਿੰਦੇ ਮਰਦਾਨਿਆ ਸ਼ੇਰ ਤਾਲ ਬਾਣੀ ਆਈ ਹੈ, ਮਰਦਾਨਾ ਜੀ ਨੇ ਛੇੜੀ ਤਾਰ ਤੇ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਸਿਰ ਪਰਮੇਸ਼ਰ ਦੀ ਆਰਤੀ ਕੀਤੀ ਜੀ। ਆਰਤੀ ਕੀਤੀ ਕੀ ਹੈ, ਦੱਸਿਆ ਵੀ ਆਰਤੀ ਤੇ ਹੋ ਰਹੀ ਹੈ, ਹੋ ਰਹੀ ਹੈ। ਸੰਗਤ ਜੀ, ਪਰਮੇਸ਼ਰ ਜੀ ਬਹੁਤ ਵੱਡੇ ਹਨ, ਬਹੁਤ ਵੱਡੇ ਹਨ, ਤੇ ਸਾਧ ਸੰਗਤ ਜੀ ਵੱਡਿਆਂ ਦੀ ਆਰਤੀ ਵੀ ਫਿਰ ਵੱਡੀ ਹੁੰਦੀ ਹੈ। ਚਲੋ ਠੀਕ ਹੈ, ਖੰਡਨ ਕਿਸੇ ਚੀਜ਼ ਦਾ ਵੀ ਨਹੀਂ, ਕੋਈ ਆਪਣਾ ਚਾਹ ਕਰਦਾ, ਮਲਹਾਰ ਕਰਦਾ, ਜਿਸ ਤਰੀਕੇ ਨਾਲ ਵੀ ਕੋਈ ਕਰਦਾ ਭਲਾ, ਪਰ ਮਹਾਰਾਜ ਨੇ ਦੱਸਿਆ ਵੀ ਰੱਬ ਦੀ ਆਰਤੀ ਤੇ ਭਾਈ ਵੱਡੇ ਪੱਧਰ ਤੇ ਹੋ ਰਹੀ ਹੈ, ਉਹਦੀ ਆਰਤੀ ਦਾ ਬੜਾ ਵੱਡਾ ਪੱਧਰ ਹੈ। ਹੁਣ ਧਿਆਨ ਨਾਲ ਸੁਣਿਓ, ਅਰਥ ਸੁਣਿਓ, ਆਰਤੀ ਵਾਸਤੇ ਥਾਲ ਸਜਾਉਂਦੇ ਆ, ਥਾਲ ਸਜਾਉਂਦੇ ਆ ਨਾ, ਤੇ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਰੱਬ ਦੀ ਆਰਤੀ ਵਾਸਤੇ ਛੋਟਾ ਜਿਹਾ ਥਾਲ ਨਹੀਂ, ਫਿਰ ਥਾਲ ਵੀ ਵੱਡਾ ਹੀ ਚਾਹੀਦਾ ਰੱਬ ਜਿੱਡਾ ਜੀ, ਤੇ ਜਿੱਡਾ ਸਮਾਨ ਹੈ ਨਾ ਥਾਲ ਏਡਾ ਵੱਡਾ ਚਾਹੀਦਾ, ਤੇ ਅਸਲ ਵਿੱਚ ਸਮਾਨ ਹੀ ਥਾਲ ਹੈ ਕਹਿੰਦੇ, ਥਾਲ ਬਣਾਇਆ ਵਾਹਿਗੁਰੂ ਨੇ। ਹਾਂਜੀ, ਇਹ ਨਹੀਂ ਹੈ, ਅਸੀਂ ਤਾਂ ਸਮਾਨ ਨੂੰ ਰੱਬ ਕਹਿ ਦਿੰਦੇ ਹਾਂ ਨਾ, ਬੱਚੇ ਛੋਟੇ ਕਹਿੰਦੇ ਉਹ ਕੀ ਉਹ ਰੱਬ ਹੈ ਕਹਿੰਦੇ, ਅੱਜ ਕੇ ਆਖੋ ਉਹ ਤੇ ਅਸਮਾਨ ਹੈ। ਗੁਰਬਾਣੀ ਵਿੱਚ ਅਸਮਾਨ ਨੂੰ ਰੱਬ ਨਹੀਂ ਲਿਖਿਆ, ਸਾਧ ਸੰਗਤ ਜੀ ਰੱਬ ਤਾਂ ਹੋਰ ਹੈ, ਰੱਬ ਨੇ ਤਾਂ ਅਸਮਾਨ ਬਣਾਇਆ, ਪਰਮੇਸ਼ਰ ਨੇ ਅਸਮਾਨ ਬਣਾਇਆ, ਉਹ ਤਾਂ ਅਸਮਾਨ ਹੈ। ਅਸਮਾਨ ਦਰਖਤ ਜਿਮੀ ਆਬ, ਮਹਾਰਾਜ ਕਹਿੰਦੇ ਸਾਰੇ ਵਾਹਿਗੁਰੂ ਦੀ ਪੈਦਾਇਸ਼ ਹਨ,
ਅਸਮਾਨ ਜਿਮੀ ਦਰਖਤ ਆਪ ਪੈਦਾਇਸ ਖੁਦਾਏ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿਣ ਲੱਗੇ, ਭਾਈ ਗਗਨ ਮੈਂ ਥਾਲ, ਕਹਿੰਦੇ ਆ ਉਹ ਆਕਾਸ਼ ਰੂਪੀ ਵੱਡਾ ਥਾਲ ਹੈ ਪਰਮੇਸ਼ਰ ਦਾ, ਅਤੇ ਇੰਨੇ ਵੱਡੇ ਥਾਲ 'ਚ ਫਿਰ ਛੋਟੇ ਛੋਟੇ ਦੀਵੇ ਤਾਂ ਨਜ਼ਰ ਹੀ ਨਹੀਂ ਆਉਣੇ। ਗੱਜ ਕੇ ਆਖੋ ਵਾਹਿਗੁਰੂ। ਰੱਬ ਭਲਾ ਕਿਹਨੂੰ ਕਹਿੰਦੇ? ਸੂਰਜ ਨੂੰ। ਰੱਬ ਚੰਦ ਦੀਪਕ ਬਣੇ, ਮਹਾਰਾਜ ਕਹਿੰਦੇ ਸੂਰਜ ਅਤੇ ਚੰਦ ਦੀਵੇ ਆ ਦੋ ਥਾਲ ਵਿੱਚ। ਇਹ ਦੋ ਦੀਵੇ ਨੇ ਥਾਲ ਵਿੱਚ, ਫਿਰ ਮੋਤੀ ਵੀ ਰੱਖੇ ਹੁੰਦੇ ਆ। ਕਹਿੰਦੇ ਆ ਜਿੰਨੇ ਤਾਰੇ ਆ ਨਾ, ਇਹ ਸਾਰੇ ਮਾਨੋ ਮੋਤੀ ਜੜੇ ਹੋਏ ਆ, ਵਿੱਚ ਮੋਤੀ ਜੜੇ ਹੋਏ। ਧੂਪ ਮਲ ਆਨ ਲਓ, ਪਵਣ ਚਵਰੋ ਕਰੇ। ਗੱਜ ਕੇ ਆਖੋ ਵਾਹਿਗੁਰੂ। ਧੂਫ ਤਖਾਉਂਦੇ ਆ, ਧੂਫ ਤਖਾਉਂਦੇ ਆ। ਮਹਾਰਾਜ ਕਹਿੰਦੇ ਮਾਨੋ ਸੰਦਲ ਦੀ ਲੱਕੜ ਦੀ ਜਿਹੜੀ ਖੁਸ਼ਬੂ ਰੂਪੀ ਧੂਫ ਹੈ ਨਾ, ਇਹ ਸਾਰੀਆਂ ਲੱਕੜਾਂ, ਚੰਦਨ ਜਿਹੜਾ ਸੰਦਲ ਹੈ, ਇਹ ਧੂਫਾਂ ਹੀ ਜਗ ਰਹੀਆਂ ਹਨ, ਧੂਫਾਂ ਜਗ ਰਹੀਆਂ ਹਨ। ਪਵਣ ਚਵਰੋ ਕਰੇ, ਪਰਮੇਸ਼ਰ ਤੇ ਸਦਾ ਚੌਰ ਸਾਹਿਬ ਹੋ ਰਿਹਾ। ਉਹ ਕਿਵੇਂ? ਹਵਾ ਚੌਰ ਸਾਹਿਬ ਕਰ ਰਹੀ ਹੈ। ਪਵਣ ਚਵਰੋ ਕਰੇ, ਸਗਲ ਬਨ ਰਾਏ ਫੂਲੰਤ ਜੋਤੀ। ਕਹਿੰਦੇ ਜਿੰਨੀ ਬਨ ਰਾਏ ਬਨਸਪਤੀ ਹੈ ਨਾ, ਇਹ ਮਾਨੋ ਸਾਰੇ ਫੁੱਲ ਹੀ ਹੈ। ਹੁਣ ਇੱਥੇ ਇੱਕ ਖਿੰਨ ਰੁਕਿਓ। ਸਾਡੇ ਵੀਰ ਨਾ ਕਈ ਵਾਰੀ ਗੁਰਬਾਣੀ ਦਾ ਆਧਾਰ ਲੈ ਕੇ ਫਿਰ ਆਪਣੀ ਗੱਲ ਕਰ ਜਾਂਦੇ। ਕਹਿੰਦੇ ਹੈ ਜੀ ਪਵਨ ਹਵਾ ਚੌਰ ਸਾਹਿਬ ਕਰਨ ਦਾ ਹੀ ਬੰਦੇ ਨੂੰ ਕੀ ਲੋੜ ਹੈ ਚੌਰ ਸਾਹਿਬ ਕਰਨ ਦੀ? ਗੱਜ ਕੇ ਆਖੋ ਵਾਹਿਗੁਰੂ। ਉਹ ਇੱਕ ਥਾਂ 'ਤੇ ਦੋ ਚੌਰ ਸਾਹਿਬ ਹੋ ਰਹੇ ਸਨ ਜੀ। ਇੱਕ ਬੈਠਾ ਸਿੰਘ ਚੌਰ ਸਾਹਿਬ ਕਰ ਰਿਹਾ ਸੀ, ਅਤੇ ਜਦੋਂ ਬੈਠਾ ਸਿੰਘ ਰੁਕ ਜਾਂਦਾ ਸੀ ਅਤੇ ਜਿਹੜਾ ਸਿੰਘ ਖਲੋਤਾ ਸੀ ਫਿਰ ਉਹ ਚੌਰ ਸਾਹਿਬ ਕਰਦਾ ਸੀ। ਚੌਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਹੋਈ ਜਾ ਰਿਹਾ ਸੀਗਾ, ਹੋਈ ਜਾ ਰਿਹਾ ਸੀ। ਤੋ ਇੱਕ ਬੜਾ ਦੁਖੀ ਹੋਵੇ ਵੀ ਕਹਿਣ ਲੱਗਾ ਜੀ ਵੇਖੋ ਜੀ ਦੋ ਦੋ ਚੌਰ ਸਾਹਿਬ ਰੱਖੇ ਹੈ। ਮੈਂ ਦਾਸ ਨੇ ਬੇਨਤੀ ਕੀਤੀ ਵੀ ਕਰਨ ਉਹ ਦਏ ਹੈ, ਤੇਰੇ ਹੱਥ ਪੀੜ ਹੋ ਰਹੇ ਹੈ, ਕਰ ਤਾਂ ਉਹ ਰਹੇ ਹੈ, ਜਿਹੜੇ ਕਰ ਰਹੇ ਉਹਨਾਂ ਨੂੰ ਕੁਝ ਹੋ ਨਹੀਂ ਰਿਹਾ, ਅਤੇ ਫਿਰ ਤੈਨੂੰ ਕੀ ਹੋ ਰਿਹਾ ਭਾਈ? ਪਵਨ ਚਵਰੋ ਕਰੇ, ਜਿਸ ਆਰਤੀ ਦਾ ਮਹਾਰਾਜ ਜ਼ਿਕਰ ਕਰ ਰਹੇ ਹੈ ਨਾ, ਇਹ ਹੈ ਉਹਦੇ ਵਿਰਾਟ ਰੂਪ ਦੀ ਆਰਤੀ। ਵਿਰਾਟ ਰੂਪ ਦੀ ਆਰਤੀ ਵਿਰਾਟ ਰੂਪ ਵਿੱਚ ਹੋ ਰਹੀ ਹੈ, ਅੱਠੇ ਪਹਿਰ ਹੋ ਰਹੀ ਹੈ, ਅੱਠੇ ਪਹਿਰ ਪਰਮੇਸ਼ਰ ਨੂੰ ਚੌਰ ਸਾਹਿਬ ਹੋ ਰਹੀ ਹੈ, ਅੱਠੇ ਪਹਿਰ ਦੀਵੇ ਵੀ ਜਗ ਰਹੇ ਹੈ, ਸੂਰਜ ਅਤੇ ਚੰਦ ਮੋਤੀ ਵੀ ਤਾਰਿਆਂ ਰੂਪੀ ਚਮਕ ਰਹੇ ਹੈ। ਵਿਰਾਟ ਰੂਪ ਦੀ ਆਰਤੀ ਪਿਆਰਿਓ ਅੱਠੇ ਪਹਿਰ ਹੋ ਰਹੀ ਹੈ, ਚੌਰ ਸਾਹਿਬ ਅੱਠੇ ਪਹਿਰ ਹੋ ਰਿਹਾ, ਧੂਫਾਂ ਅੱਠੇ ਪਹਿਰ ਜਗ ਰਹੀਆਂ ਹਨ। ਫਿਰ ਫੁੱਲ ਰੂਪ ਬਨਸਪਤੀ ਹਰ ਵਕਤ ਖੁਸ਼ਬੂਆਂ ਦੇ ਰਹੀ ਹੈ, ਪਰਮੇਸ਼ਰ ਦੀ ਸ਼ੋਭਾ ਵਿੱਚ ਹੈ। ਪਰ ਇਹਦਾ ਮਤਲਬ ਇਹ ਨਹੀਂ ਹੈ ਸਿੱਖ ਨੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਚੌਰ ਸਾਹਿਬ ਨਹੀਂ ਕਰਨੀ ਜੀ, ਇਹਦਾ ਮਤਲਬ ਇਹ ਨਹੀਂ ਹੈਗਾ। ਜਿਹੜਾ ਸਿੱਖ ਜਿੰਨੀ ਭਾਵਨਾ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਤੇ ਚੌਰ ਸਾਹਿਬ ਦੀ ਸੇਵਾ ਕਰੇਗਾ ਉਹਦਾ ਓਨਾ ਭਲਾ ਹੋਏਗਾ, ਓਨਾ ਭਲਾ ਹੋਏਗਾ। ਬਾਬਾ ਠਾਕੁਰ ਸਿੰਘ ਜੀ ਮਹਾਂਪੁਰਖ ਆਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉੱਪਰ ਚੌਰ ਸਾਹਿਬ ਦੀ ਸੇਵਾ ਕਰਦੇ ਹੁੰਦੇ ਸੀ, ਮੈਨੂੰ ਸਿੰਘ ਨੇ ਦੱਸਿਆ। ਅਤੇ ਕਹਿਣ ਲੱਗੇ ਉੱਥੇ ਖਲੋਤੇ ਖਲੋਤੇ ਝੋਕ ਲਾ ਲੈਣੀ, ਉਹਨੇ 'ਚ ਨੀਂਦ ਪੂਰੀ ਹੋ ਜਾਣੀ, ਫਿਰ ਚੌਰ ਸਾਹਿਬ ਕਰਨ ਲੱਗ ਪੈਣਾ। ਬੜੀ ਵੱਡੀ ਸੇਵਾ, ਬੜੇ ਬੜੇ ਗੁਰਮੁਖ ਸੱਚੇ ਪਾਤਸ਼ਾਹ ਜੀ ਦੇ ਸੀਸ ਉੱਤੇ ਚੌਰ ਸਾਹਿਬ ਕਰਦੇ ਰਹੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਸੀਸ ਉੱਤੇ ਪ੍ਰਸਾਦੀ ਹਾਥੀ ਚੌਰ ਸਾਹਿਬ ਕਰਦਾ ਹੁੰਦਾ ਸੀ, ਪ੍ਰਸਾਦੀ ਹਾਥੀ। ਜਦੋਂ ਮਹਾਰਾਜ ਨੇ ਆਨੰਦਪੁਰ ਸਾਹਿਬ ਬੈਠਣਾ, ਚਿੱਟੇ ਰੰਗ ਦਾ ਪ੍ਰਸਾਦੀ ਹਾਥੀ ਸੁੰਡ 'ਚ ਚੌਰ ਸਾਹਿਬ ਰੱਖ ਕੇ ਅਤੇ ਮਹਾਰਾਜ ਦੇ ਉੱਤੇ ਚੌਰ ਸਾਹਿਬ ਕਰਦਾ ਹੁੰਦਾ ਸੀਗਾ। ਭਾਗਾਂ ਵਾਲਾ ਸੀਗਾ ਜੀ ਉਹ, ਮਹਾਰਾਜ ਉਹਦੇ 'ਤੇ ਸੱਜਦੇ ਹੁੰਦੇ ਸਨ। ਪ੍ਰਸੰਗ ਤੁਸੀਂ ਉਹ ਸੁਣੇ, ਬੜੇ ਆਨੰਦ ਵਾਲੀ ਕਥਾ ਸੀ ਜੀ ਉਹ ਵੀ। ਇਹਦਾ ਮਤਲਬ ਇਹ ਨਹੀਂ ਹੈ, ਇਹ ਤਾਂ ਮਹਾਰਾਜ ਉਹਨਾਂ ਨੂੰ ਸੱਚ ਦੱਸ ਰਹੇ ਹੈ ਵੀ ਜਿਹੜੀ ਆਪਾਂ ਆਰਤੀ ਹੈ ਛੋਟੇ ਰੂਪ 'ਚ ਹੈ, ਪਰਮੇਸ਼ਰ ਦੀ ਆਰਤੀ ਵੱਡੇ ਰੂਪ 'ਚ ਹੋ ਰਹੀ ਹੈ। ਪਿਆਰਿਓ
ਹਵਾ ਆਪਣਾ ਫਰਜ਼ ਨਿਭਾ ਰਹੀ ਹੈ, ਬੰਦੇ ਨੇ ਵੀ ਆਪਣਾ ਫਰਜ਼ ਨਿਭਾਉਣਾ ਹੈ, ਸਿੱਖ ਨੇ ਫਰਜ਼ ਨਿਭਾਉਣਾ ਹੈ ਚੌਰ ਸਾਹਿਬ ਕਰਨ ਦਾ, ਸੱਚੇ ਪਾਤਸ਼ਾਹ ਜੀ ਨੂੰ ਨਮਸਕਾਰ ਕਰਨ ਦਾ। ਇਹ ਨਹੀਂ ਵੀ ਸਿੱਖ ਨੇ ਇਹ ਫਰਜ਼ ਛੱਡ ਦੇਣਾ ਵੀ ਪਵਨ 'ਚ ਵਰੋ ਕਰੇ, ਚਲੋ ਪਾਉਣ ਤਾਂ ਕਰ ਹੀ ਰਹੀ ਹੈ ਅਤੇ ਸਾਨੂੰ ਕੀ ਲੋੜ ਹੈ, ਪਾਉਣ ਵੀ ਹੁਕਮ 'ਚ ਵਗ ਰਹੀ ਹੈ, ਆਪਣਾ ਭਲਾ ਕਰ ਰਹੀ ਹੈ, ਆਪਾਂ ਚੌਰ ਸਾਹਿਬ ਕਰਕੇ ਆਪਣਾ ਭਲਾ ਕਰਨਾ ਹੈ, ਆਪਾਂ ਆਪਣਾ ਕਰਨਾ ਹੈ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਸਗਲ ਬਨ ਰਾਏ ਫੂਲੰਤ ਜੋਤੀ, ਜਿੰਨੀ ਬਨਸਪਤੀ ਹੈ ਕਹਿੰਦੇ ਆ ਇਹ ਸਾਰੀ ਮਹਾਰਾਜ ਸੱਚੇ ਪਾਤਸ਼ਾਹ ਪਰਮੇਸ਼ਰ ਜੀ ਦੇ ਅੱਗੇ ਮਾਨੋ ਫੁੱਲੀ ਹੈ, ਫੁੱਲ ਹੈ। ਕੈਸੀ ਆਰਤੀ ਹੋਏ ਪਵ ਖੰਡਣਾ ਤੇਰੀ ਆਰਤੀ, ਇੱਥੇ ਗੱਲ ਕਿਹਦੇ ਨਾਲ ਕੀਤੀ ਹੈ, ਭਵ ਖੰਡਣਾ ਨਾਲ ਗੱਲ ਕੀਤੀ ਜੇ ਮਹਾਰਾਜ ਨੇ। ਭਵ ਖੰਡਣ ਕੌਣ ਹੈ? ਸਾਧ ਸੰਗਤ ਜੀ, ਪਰਮੇਸ਼ਰ। ਹੇ ਪਰਮੇਸ਼ਰ ਜੀ, ਤੁਹਾਡੀ ਆਰਤੀ ਕੈਸੀ ਹੋ ਰਹੀ ਹੈ? ਅਨਹਤਾ ਸ਼ਬਦ ਵਾਜੰਤ ਭੇਰੀ, ਗੱਜ ਕੇ ਆਖੋ ਵਾਹਿਗੁਰੂ। ਪਿਆਰਿਓ, ਆਰਤੀ 'ਚ ਟੱਲ ਖੜਕਾਉਂਦੇ ਹੈ, ਆਰਤੀ 'ਚ ਛੈਣੇ ਖੜਕਾਉਂਦੇ ਹੈ, ਆਰਤੀ 'ਚ ਟੱਲੀਆਂ ਖੜਕਾਉਂਦੇ ਹੈ, ਅਤੇ ਕਹਿਣ ਲੱਗੇ ਹੇ ਪਰਮੇਸ਼ਰ ਜੀ, ਤੁਹਾਡੇ ਦਰਬਾਰ 'ਤੇ ਹਰ ਵਕਤ ਅਨਹਦ ਨਾਦ ਵੱਜ ਰਹੇ ਨੇ, ਸਾਰੀ ਵੱਜ ਰਹੇ ਹਨ। ਗੱਜ ਕੇ ਆਖੋ ਵਾਹਿਗੁਰੂ। ਉਹ ਅਨਹਦ ਨਾਦ ਵਾਜੇ, ਅਨਹਦ ਤੂਰੇ ਤੂਰੇ, ਉਹ ਅਨਹਦ ਨਾਦ ਵੱਜ ਰਹੇ ਹੈ ਅਤੇ ਆਰਤੀ ਹੋ ਰਹੀ ਹੈ। ਪਿਆਰਿਓ, ਇਹ ਵਰਭੰਡੀ ਆਰਤੀ ਦਾ ਜ਼ਿਕਰ ਜੇ ਬ੍ਰਹਿਮੰਡ ਰੂਪ ਵਿੱਚ ਜਿਹੜੀ ਆਰਤੀ ਹੋ ਰਹੀ ਹੈ ਇਹ ਉਹਦਾ ਜ਼ਿਕਰ ਹੈ। ਅਤੇ ਸੱਚ 'ਚ ਮੈਂ ਅਨਹਦ ਸ਼ਬਦ ਦੇ ਬਾਰੇ ਵੀ ਬੇਨਤੀ ਕਰਾਂ, ਵਾਜਾ ਵਜਾ ਰਹੇ ਹਾਂ। ਪਿਆਰਿਓ, ਇਹ ਵਾਜਾ ਵੱਜਦਾ ਹੈ, ਹਾਰਮੋਨੀਅਮ ਵੱਜਦਾ ਹੈ, ਤਬਲਾ ਵੱਜਦਾ ਹੈ, ਅਤੇ ਆਰਤੀ ਦਾ ਸ਼ਬਦ ਪੜ੍ਹਦੇ ਆ ਗੁਰਸਿੱਖ, ਕੀਰਤਨ ਹੁੰਦਾ। ਸਿੰਘ ਸਾਹਿਬ ਗਿਆਨੀ ਜਗਤਾਰ ਸਿੰਘ ਜੀ ਦਰਬਾਰ ਸਾਹਿਬ ਜੀ ਦੇ ਹੈੱਡ ਗ੍ਰੰਥੀ ਮੰਜੀ ਸਾਹਿਬ, ਉਹਨਾਂ ਕਥਾ ਕਰਦਿਆਂ ਅਨਹਦ ਸ਼ਬਦ ਬਾਰੇ ਇੱਕ ਦਿਨ ਗੱਲ ਖੋਲ੍ਹੀ ਸੀਗੀ। ਕਹਿਣ ਲੱਗੇ ਮਹਾਂਪੁਰਖ ਰੱਬ ਦੇ ਪਿਆਰੇ ਬਾਬਾ ਕਰਤਾਰ ਸਿੰਘ ਜੀ ਬਰਿਆਰਾਂ ਵਾਲੇ ਕਹਿੰਦੇ ਆਪਣੀ ਬਾਂਹ ਦੇ ਉੱਤੇ ਸਾਜ਼ ਵਜਾ ਕੇ ਵਿਖਾ ਦਿੰਦੇ ਹੁੰਦੇ ਸਨ ਜੀ, ਐਦਾਂ ਹੱਥ ਰੱਖ ਕੇ ਜੀ, ਬਾਂਹ ਦੇ ਉੱਤੇ ਸਾਜ਼ ਵੱਜਦੇ ਵਿਖਾ ਦਿੰਦੇ ਸਨ। ਕਿਉਂ? ਜਿਵੇਂ ਅਨਹਦ ਨਾਦ ਰੱਬ ਦੇ ਦਰਬਾਰ 'ਚ ਵੱਜਦੇ ਹੈ, ਜਿਹਦੀ ਰੱਬ ਦੇ ਦਰਬਾਰ 'ਚ ਪਹੁੰਚ ਹੋ ਜਾਂਦੀ, ਉਹਦੇ ਸਰੀਰ ਵਿੱਚ ਵੀ ਵੱਜਣ ਲੱਗ ਪੈਂਦੇ ਜੀ, ਉਹਦੇ ਸਰੀਰ ਵਿੱਚ ਵੀ ਵੱਜਣ ਲੱਗ ਪੈਂਦੇ, ਉਹਦੇ ਸਰੀਰ ਵਿੱਚ ਵੱਜਣ ਲੱਗ ਪੈਂਦੇ ਜੇ। ਇਹਦੇ ਵਿੱਚ ਸ਼ੱਕ ਕੋਈ ਨਹੀਂ ਹੈਗਾ ਜੀ, ਸ਼ੱਕ ਕੋਈ ਨਹੀਂ ਹੈ। ਸੋ ਅਨਹਤਾ ਸ਼ਬਦ ਵਾਜੰਤ ਭੇਰੀ, ਕਹਿਣ ਲੱਗੇ ਅਨਹਦ ਸ਼ਬਦ ਉੱਥੇ ਵੱਜਦੇ ਹੈ ਅਤੇ ਹਜ਼ਾਰਾਂ ਹੀ ਵੱਜ ਰਹੇ ਹੈ। ਗੱਜ ਕੇ ਆਖੋ, ਉਹਦੇ ਬਾਰੇ ਜ਼ਿਕਰ ਕੀਤਾ ਨਾ, ਉਹਦੇ ਦਰ ਬਾਰੇ ਗੁਰੂ ਨਾਨਕ ਸਾਹਿਬ ਜੀ ਨੇ, ਸੋ ਦਰ ਤੇਰਾ ਕਿਹਾ ਸੋ ਘਰ ਕਿਹਾ, ਜਿਤ ਬਹਿ ਸਰਬ ਸਮਾ ਵਾਜੇ ਤੇਰੇ ਨਾਦ ਅਨੇਕ ਅਸੰਖਾ, ਕੇਤੇ ਤੇਰੇ ਵਾਵਣ ਹਾਰੇ, ਕੇਤੇ ਤੇਰੇ ਰਾਗ ਪਰੀ ਸਿਉ ਕਹੀ ਹੈ ਨਾ, ਕੇਤੇ ਤੇਰੇ ਗਾਵਣ ਗਾਵਣ ਹਾਰੇ, ਬਾਰੀ ਰੂਪ ਚ ਵੀ ਗਾਉਂਦੇ, ਅਨਹਦ ਸ਼ਬਦ ਵੀ ਉਹਦੇ ਦਰ ਤੇ ਵੱਜ ਰਹੇ ਹੈ, ਅਨਹਦ ਸ਼ਬਦ ਵੀ ਵੱਜਦੇ ਹੈ। ਜਿਸ ਤਰ੍ਹਾਂ ਥੱਲੇ ਇੱਥੇ ਕੀਰਤਨ ਹੋ ਰਿਹਾ, ਇਸੇ ਤਰ੍ਹਾਂ ਪਰਮੇਸ਼ਰ ਦੇ ਦਰਬਾਰ 'ਚ ਅੱਠੇ ਪੈਰ ਕੀਰਤਨ ਹੁੰਦਾ। ਦਾਸ ਸਾਧ ਸੰਗਤ ਜੀ, ਰਾਏਪੁਰ ਗਿਆ, ਜਹਾਜ਼ 'ਚ ਬੈਠਾ ਸਾਂ, ਇੱਕ ਹਿੰਦੂ ਵੀਰ ਲੱਗ ਕੇ ਬੈਠਾ, ਉਹ ਟੂਟੀਆਂ ਲਾ ਕੇ ਬੈਠਾ ਸੀ ਜਹਾਜ਼ ਵਿੱਚ, ਆਪਣੇ ਕੰਨ ਨੂੰ ਹੈੱਡਫੋਨ ਲਾ ਕੇ ਬੈਠਾ, ਕੁਝ ਸੁਣ ਰਿਹਾ ਸੀ। ਅਤੇ ਮੈਂ ਜਦੋਂ ਉਤਰਿਆ ਜਹਾਜ਼ ਤੋਂ ਅਤੇ ਉਹਨੇ ਵੇਖਿਆ ਬੈਗ ਕੋਈ ਨਹੀਂ ਇਹਨੇ ਫੜਿਆ, ਅਤੇ ਉਹ ਪੁੱਛਦਾ ਵੀ ਹੈਂਡ ਬੈਗ ਵੀ ਨਹੀਂ ਕੁਝ ਵੀ ਨਹੀਂ, ਉਹਨੇ ਗੱਲ ਸ਼ੁਰੂ ਕਰ ਲਈ। ਅਤੇ ਗੱਲ ਸ਼ੁਰੂ ਕਰਦਿਆਂ ਕਰਦਿਆਂ ਮੈਂ ਉਹਨਾਂ ਨੂੰ ਪੁੱਛਿਆ, ਮੈਂ ਤੁਸੀਂ ਹੈੱਡਫੋਨ ਲਾ ਕੇ ਕੀ ਸੁਣ ਰਹੇ ਸੀ? ਮੈਂ ਤਾਂ ਸੋਚਿਆ ਵੀ ਗਾਣੇ ਸੁਣ ਰਿਹਾ ਹੋਏਗਾ, ਕੋਈ ਪ੍ਰੇਰਣਾ ਦੇਈਏ। ਪਰ ਉਹ ਹਿੰਦੂ ਵੀਰ ਕਹਿਣ ਲੱਗਾ ਮੈਂ ਭਾਈ ਹਰਜਿੰਦਰ ਸਿੰਘ ਜੀ ਸ਼੍ਰੀਨਗਰ ਵਾਲਿਆਂ ਦਾ ਕੀਰਤਨ ਸੁਣ ਰਿਹਾ ਸੀ। ਮੈਂ ਬੜਾ ਪ੍ਰਭਾਵਿਤ ਹੋਇਆ, ਮੈਂ ਤਾਂ ਲਾਗੇ ਉਂਝੀ ਸ਼ੀਸ਼ੇ ਵਿੱਚ ਥੱਲੇ ਝਾਤ ਝਾਤ ਕਈ ਟਾਈਮ ਖਰਾਬ ਕਰ ਲਿਆ ਆਪਣਾ, ਤੁਸੀਂ ਤਾਂ ਸਮਾਂ ਸਫਲਾ ਕਰ ਲਿਆ। ਫਿਰ ਉਹਨੇ ਇੱਕ ਗੱਲ ਬੜੇ ਪਤੇ ਦੀ ਕਹੀ,
ਇਹ 2 ਸਾਲ ਹੋ ਗਏ। ਕਹਿਣ ਲੱਗਾ ਪਤਾ ਬਾਹਰੋਂ ਕੀਰਤਨ ਕਿਉਂ ਸੁਣੀ ਦਾ? ਮੈਂ ਕਿਹਾ ਜੀ ਨਹੀਂ, ਤੁਸੀਂ ਦੱਸ ਦਿਓ। ਕਹਿਣ ਲੱਗਾ ਬਾਹਰੋਂ ਕੀਰਤਨ ਤਾਂ ਸੁਣੀ ਦਾ, ਬਾਹਰੋਂ ਸੁਣਦਿਆਂ ਸੁਣਦਿਆਂ ਅੰਦਰ ਵਾਲਾ ਕੀਰਤਨ ਸ਼ੁਰੂ ਹੋ ਜਾਵੇ, ਅੰਦਰ ਵਾਲਾ ਸੁਣਨ ਲੱਗ ਪਵੇ। ਮੈਂ ਕਿਹਾ ਜੀ ਉਹ ਕੀ? ਕਹਿੰਦਾ ਉਹ ਅਨਹਦ ਵਾਜੇ ਹੈ, ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਅਨਹਦ ਵਾਜੇ, ਅਭਿਆਸੀ ਹੋਵੇ ਕਿਸੇ ਧਰਮ ਦਾ ਵੀ ਹੋਵੇ, ਉਹਦੀ ਪਕੜ ਹੁੰਦੀ ਹੈ, ਪਕੜ ਹੁੰਦੀ ਹੈ। ਸੋ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਆ, ਕਹਿੰਦੇ ਛੋਟੇ ਵਾਜੇ ਨਹੀਂ ਵੱਜ ਰਹੇ ਰੱਬ ਦੀ ਆਰਤੀ 'ਚ, ਵੱਡੇ ਵੱਡੇ ਵਾਜੇ ਵੱਜ ਰਹੇ, ਅਨਹਦ ਨਾਦ ਵੱਜ ਰਹੇ ਹੈ। ਰਹਾਓ ਸਹਿਸ ਤਾਵ ਨੈਣ ਨਨ ਨੈਣ ਹੈ ਤੋਹੇ ਕੋ, ਸਹਿਸ ਮੂਰਤ ਨਨਾ ਏਕ ਤੋਹੀ। ਅਗਲੀ ਗੱਲ ਦੱਸਦੇ ਮਹਾਰਾਜ, ਅਗਲੀ ਗੱਲ ਕੱਢ ਕੇ ਆਖੋ ਵਾਹਿਗੁਰੂ। ਹੁਣ ਆਰਤੀ ਹੋਣੀ, ਆਮ ਤੌਰ 'ਤੇ ਇੱਕ ਸ਼ਖਸ ਦੀ ਆਰਤੀ ਹੁੰਦੀ ਹੈ, ਪਰਮੇਸ਼ਰ ਦੇ ਹੁਣ ਬ੍ਰਹਿਮੰਡ ਰੂਪ ਦੀ ਆਰਤੀ ਹੋ ਰਹੀ ਹੈ, ਅਤੇ ਬ੍ਰਹਿਮੰਡ ਰੂਪ ਹੀ ਮਹਾਰਾਜ ਵਰਣਨ ਕਰ ਰਹੇ ਹੈ। ਕਹਿੰਦੇ ਹੇ ਵਾਹਿਗੁਰੂ, ਕਿਉਂਕਿ ਇਹ ਸ਼ਬਦ ਨਾ ਪਾਂਡਿਆਂ ਨੂੰ ਸੰਬੋਧਿਤ ਨਹੀਂ ਕੀਤਾ, ਸੰਬੋਧਿਤ ਵਾਹਿਗੁਰੂ ਨੂੰ ਕੀਤਾ। ਭਾਵ ਖੰਡਣਾ ਤੇਰੀ ਆਰਤੀ, ਰੱਬ ਨਾਲ ਗੱਲ ਹੋਈ ਹੈ ਇਹਦੇ ਵਿੱਚ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਹੇ ਵਾਹਿਗੁਰੂ ਸਹਿਸ ਤਾਵ ਨੈਣ, ਤੇਰੀਆਂ ਹਜ਼ਾਰਾਂ ਹੀ ਅੱਖਾਂ ਹਨ। ਸਹਿਸ ਤਾਵ ਨੈਣ ਨਨ ਨੈਣ ਹੈ ਤੋਹੇ ਕਹੋ, ਗੱਜ ਕੇ ਆਖੋ ਵਾਹਿਗੁਰੂ। ਪਰ ਸਿੱਧੇ ਤੌਰ 'ਤੇ ਨਹੀਂ ਕਹਿ ਸਕਦੇ ਵੀ ਇਹ ਵਾਹਿਗੁਰੂ ਦੀਆਂ ਹਨ, ਹੈ ਤੇਰੀਆਂ ਹਜ਼ਾਰਾਂ ਹੀ, ਪਰ ਇੱਕ ਮੂਰਤ ਬਣਾ ਕੇ ਆਖੀਏ ਇਹ ਤੇਰੀਆਂ ਅੱਖਾਂ ਨੇ, ਇੰਝ ਨਹੀਂ ਹੋ ਸਕਦਾ। ਉਂਝ ਜਿੰਨੀਆਂ ਜਿੰਨਾ ਸੰਸਾਰ ਹੈ, ਆ ਜਿੰਨੀਆਂ ਅੱਖਾਂ ਨੇ ਵਾਹਿਗੁਰੂ ਦੀਆਂ ਦਿੱਤੀਆਂ ਹੋਈਆਂ ਨੇ। ਸਹਿਸ ਤਾਵ ਨੈਣ ਨਨ ਨੈਣ ਹੈ ਤੋਹੇ ਕਹੋ, ਸਹਿਸ ਮੂਰਤ ਨਨਾ ਏਕ ਤੋਹੀ। ਤੇਰੀਆਂ ਹਜ਼ਾਰਾਂ ਮੂਰਤੀਆਂ ਹਨ, ਹਜ਼ਾਰਾਂ ਮੂਰਤੀਆਂ ਹਨ, ਪਰ ਇੱਕ ਨਹੀਂ ਥਾਪੀ ਜਾ ਸਕਦੀ ਵੀ ਤੇਰੀ ਇਹ ਹੈ। ਆ ਜਿੰਨੀਆਂ ਮੂਰਤਾਂ ਬੈਠੇ ਹਾਂ, ਸਰੀਰ ਬੈਠੇ ਹਾਂ, ਮਾਟੀ ਦੇ ਪੁਤਲੇ ਬੈਠੇ ਹਾਂ, ਉਹਦੀ ਕਿਰਪਾ ਨਾਲ ਬੈਠੇ ਹਾਂ। ਮਾਟੀ ਏਕ ਅਨੇਕ ਅਨੇਕ ਭਾਂਤ ਕਰ ਸਾਜੀ ਸਾਜਣ ਹਾਰ ਹੈ, ਇਹ ਮਿੱਟੀ ਇੱਕ ਹੈ, ਕਈ ਤਰ੍ਹਾਂ ਦੇ ਨਾਲ ਬੰਦੇ ਸਾਜੇ, ਮੂਰਤਾਂ ਸਾਜੀਆਂ ਵਾਹਿਗੁਰੂ ਨੇ, ਇਹ ਉਹਦਾ ਬ੍ਰਹਿਮੰਡ ਦਾ ਰੂਪ ਹੈ। ਸਹਿਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਿਸ ਤਾਵ ਗੰਧ ਏਵ ਚਲਤ ਮੋਹੀ। ਹੇ ਪਰਮੇਸ਼ਰ ਜੀ, ਤੁਹਾਡਾ ਜਦੋਂ ਰੂਪ ਵੇਖਦਾ ਹੈ ਨਾ, ਮੈਂ ਹੈਰਾਨ ਹੋ ਜਾਂਦਾ। ਕਿਵੇਂ? ਸਹਿਸ ਪਦ ਬਿਮਲ ਨਨ ਏਕ ਪਦ, ਤੇਰੇ ਹਜ਼ਾਰਾਂ ਮੈਲ ਰਹਿਤ ਪੈਰ ਹਨ, ਚਰਨ ਹਨ, ਪਰ ਇੱਕ ਸ਼ਿਓਰ ਨਹੀਂ ਮੂਰਤੀ ਬਣਾ ਕੇ ਕੀਤੇ ਜਾ ਸਕਦੇ ਵੀ ਤੇਰੇ ਆਹ ਨੇ, ਇਹ ਸਾਰੇ ਤੇਰੇ ਹੀ ਹਨ, ਜਿੰਨੇ ਤੁਰੇ ਫਿਰਦੇ ਤੁਹਾਡੇ ਹੀ ਹਨ, ਪਰ ਇੱਕ ਮੂਰਤ ਬਣਾ ਕੇ ਨਹੀਂ ਕੀਤਾ ਜਾ ਸਕਦਾ ਵੀ ਇਹਦੇ ਰੱਬ ਦੇ ਹੈ, ਸਾਰਿਆਂ ਵਿੱਚ ਹੈ ਨਾ। ਗੰਧ ਬਿਨ ਸਹਿਸ ਤਾਵ ਗੰਧ, ਗੱਜ ਕੇ ਆਖੋ ਵਾਹਿਗੁਰੂ। ਅਤੇ ਕਹਿਣ ਲੱਗੇ ਹੇ ਪਰਮੇਸ਼ਰ, ਜੇ ਮੈਂ ਤੇਰੇ ਨੱਕ ਦੀ ਗੱਲ ਕਰਾਂ ਤਾਂ ਗੰਧ ਬਿਨ ਸਹਿਸ ਤਾਵ ਗੰਧ ਏਵ ਚਲਤ ਮੋਹੀ। ਕਹਿੰਦੇ ਹਜ਼ਾਰਾਂ ਨੱਕ ਹਨ ਤੇਰੇ, ਪਰ ਇੱਕ ਨੱਕ ਨਹੀਂ ਕਿਹਾ ਜਾ ਸਕਦਾ ਵੀ ਇਹ ਰੱਬ ਦਾ ਹੈ। ਮੂਰਤੀ ਬਣਾ ਕੇ, ਮੂਰਤੀ ਦਾ ਨੱਕ ਹੁੰਦਾ, ਮੂਰਤੀ ਦੇ ਅੱਖਾਂ ਹੁੰਦੀਆਂ, ਮੂਰਤੀ ਦੇ ਕੰਨ ਹੁੰਦੇ ਆ, ਸਭ ਕੁਝ ਹੁੰਦਾ ਹੈ। ਮਹਾਰਾਜ ਕਹਿੰਦੇ ਥੋਪਿਆ ਨਹੀਂ ਜਾ ਸਕਦਾ, ਸਾਰਾ ਸੰਸਾਰ ਹੀ ਤੇਰਾ ਰੂਪ ਹੈ। ਕਹਿਣ ਦਾ ਭਾਵ ਉਹਦੀ ਆਰਤੀ ਹੋ ਰਹੀ ਹੈ ਨਾ। ਕਹਿੰਦੇ ਜਦੋਂ ਮੈਂ ਇਹ ਕੁਝ ਵੇਖਦਾ ਨਾ, ਮੇਰਾ ਮਨ ਮੋਹਿਆ ਜਾਂਦਾ ਹੈ ਤੇਰੇ ਤੇ। ਏਵ ਚਲਤ ਮੋਹੀ, ਤੇਰੇ ਜਿਹੜੇ ਕਾਰਜ ਹਨ ਉਹ ਮੈਂ ਇਹਨਾਂ ਨਾਲ ਮੋਹਿਆ ਜਾਂਦਾ। ਕਹਿੰਦੇ ਸਾਰਿਆਂ ਵਿੱਚ ਤੇਰਾ ਹੀ ਨੂਰ ਪ੍ਰਕਾਸ਼ ਰਿਹਾ ਹੈ। ਹੇ ਵਾਹਿਗੁਰੂ, ਸੰਗਤ ਜੀ ਜਦੋਂ ਗੁਰਬਾਣੀ ਦਾ ਸ਼ਬਦ ਪੜ੍ਹਨਾ ਹੁੰਦਾ ਹੈ ਨਾ,
ਉਹਦਾ ਤੱਤ ਭਾਵ ਸਮਝਿਆ ਕਰੋ। ਇਸ ਸ਼ਬਦ ਵਿੱਚ ਕਿਤੇ ਸਿੱਧੀ ਵਾਹਿਗੁਰੂ ਨਾਲ ਗੱਲ ਤਾਂ ਨਹੀਂ ਹੋ ਰਹੀ? ਕਈ ਸ਼ਬਦ ਐਸੇ ਹਨ ਸਿੱਧੀ ਗੁਰੂ ਸਾਹਿਬ ਨਾਲ ਗੱਲ ਹੁੰਦੀ ਹੈ। ਮੇਰੇ ਸਤਿਗੁਰਾ ਮੈਂ ਤੁਝ ਬਿਨ ਅਵਰ ਨਾ ਕੋਈ, ਸਿੱਧੀ ਮਹਾਰਾਜ ਨਾਲ ਗੱਲ ਹੋ ਰਹੀ ਹੈ। ਸਿੱਧੀ ਇਸ ਸ਼ਬਦ 'ਚ ਸਿੱਧੀ ਵਾਹਿਗੁਰੂ ਨਾਲ ਗੱਲ ਹੋ ਰਹੀ ਹੈ। ਗੱਜ ਕੇ ਆਖੋ ਵਾਹਿਗੁਰੂ। ਅਤੇ ਅੱਗੋਂ ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਿਵਾਜ ਕਿਰਪਾ ਕਰਦੇ ਆ, ਗੁਰ ਸਾਖੀ ਜੋਤ ਪ੍ਰਗਟ ਹੋ। ਔਰ ਤੋਂ ਪਹਿਲਾਂ ਮਹਾਰਾਜ ਕੀ ਕਹਿੰਦੇ ਆ, ਸਭ ਮੈਂ ਹੈ ਜੋਤ, ਜੋਤ ਹੈ ਸੋਏ। ਹੇ ਵਾਹਿਗੁਰੂ ਤੇਰੀ ਇੱਕ ਜੋਤ ਵੇਖੀਏ? ਨਹੀਂ, ਇਹ ਸਭ ਜਿੰਨੇ ਮਨੁੱਖ ਹਨ ਇਹ ਤੁਹਾਡੀਆਂ ਹੀ ਜੋਤਾਂ ਹਨ, ਸਾਰਿਆਂ 'ਚ ਤੁਹਾਡਾ ਹੀ ਨੂਰ ਹੈ। ਸੰਗਤ ਜੀ ਉਹ ਨੂਰ ਖਿੱਚਿਆ ਜਾਵੇ, ਆਦਮੀ ਦਾ ਸਰੀਰ ਹੀ ਹੈ, ਫਿਰ ਕੱਖ ਵੀ ਨਹੀਂ ਹੈ। ਪਰਮੇਸ਼ਰ ਦੇ ਨੂਰ ਕਰਕੇ ਸਾਡਾ ਸਰੀਰ ਹੈ, ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਕਹਿੰਦੇ ਆ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜਦੋਂ ਨੂਰ ਹੀ ਸਾਰਿਆਂ 'ਚ ਇੱਕ ਹੈ ਤਾਂ ਕਿਹੜਾ ਭਲਾ, ਕਿਹੜਾ ਉੱਚੀ ਜਾਤ ਦਾ, ਕਿਹੜਾ ਨੀਵੀਂ ਜਾਤ ਦਾ, ਜਦੋਂ ਨੂਰ ਹੀ ਸਾਰਿਆਂ 'ਚ ਉਹਦਾ। ਦੱਸੋ ਹਾਂ ਨੀਵੀਂ ਜਾਤ ਵਾਲੇ 'ਚ ਕਿਸੇ ਹੋਰ ਦਾ ਨੂਰ ਹੈ ਜਾਂ ਉੱਚੀ ਜਾਤ ਵਾਲੇ ਵਿੱਚ ਕਿਸੇ ਹੋਰ ਦਾ? ਸਾਰਿਆਂ 'ਚ ਉਸੇ ਵਾਹਿਗੁਰੂ ਦਾ ਹੀ ਨੂਰ ਹੈ। ਸਭ ਮਹਿ ਜੋਤ, ਜੋਤ ਹੈ ਸੋਏ। ਕਹਿਣ ਲੱਗੇ ਹੇ ਵਾਹਿਗੁਰੂ, ਸਾਰਿਆਂ ਅੰਦਰ ਜਿਹੜੀ ਜੋਤ ਹੈ ਨਾ, ਉਹ ਜੋਤ ਹੈ ਸੋਏ, ਤੇਰੀ ਜੋਤ ਹੈ, ਉਹ ਤੁਹਾਡੀ ਜੋਤ ਹੀ ਹੈ, ਉਹ ਜੋਤ ਤੁਸੀਂ 'ਚ ਵਾਹਿਗੁਰੂ, ਉਹ ਤੁਸੀਂ ਉਹ ਜੋਤ ਰੂਪ, ਉਹ ਆਪ ਹੀ ਹੋ। ਤਿਸ ਕੈ ਚਾਨਣ ਸਭ ਮਹਿ ਚਾਨਣ ਹੋਏ। ਮਹਾਰਾਜ ਉਸੇ ਜੋਤ ਦੇ ਚਾਨਣ ਨਾਲ ਸਾਰਿਆਂ 'ਚ ਚਾਨਣ ਹੋਇਆ। ਜੇ ਅੰਦਰ ਚਾਨਣ ਹੈ, ਪ੍ਰਕਾਸ਼ ਹੈ, ਪ੍ਰਕਾਸ਼ ਹੈ, ਇਹ ਉਹਦਾ ਹੀ ਹੈ ਸਾਧ ਸੰਗਤ ਜੀ, ਉਸੇ ਦਾ ਹੀ ਹੈ। ਅੱਗੋਂ ਮਹਾਰਾਜ ਕਹਿੰਦੇ ਆ, ਗੁਰ ਸਾਖੀ ਜੋਤ ਪ੍ਰਗਟ ਹੋਏ। ਹੁਣ ਉਹ ਜੋਤ ਗੁਪਤ ਹੈ, ਉਹ ਪ੍ਰਗਟ ਕਿਵੇਂ ਹੋਏਗੀ? ਸੱਚੇ ਪਾਤਸ਼ਾਹ ਜੀ ਦੀ ਸਿੱਖਿਆ ਨਾਲ ਜੀ, ਸਿੱਖਿਆ ਨਾਲ ਉਹ ਜੋਤ ਅੰਦਰ ਪ੍ਰਗਟ ਹੋਏਗੀ, ਉਹ ਚਾਨਣ ਐ ਜ਼ਾਹਰ ਹੋ ਜਾਂਦਾ। ਗੁਰਮੁਖੋ ਜਿਹੜੇ ਮਹਾਰਾਜ ਜੀ ਦੀ ਸਿੱਖਿਆ 'ਤੇ ਚੱਲਦੇ ਹੈ, ਸੇਵਾ ਅਤੇ ਸਿਮਰਨ ਵਿੱਚ ਲੱਗ ਜਾਂਦੇ ਹੈ, ਉਹਨਾਂ ਦੇ ਅੰਦਰ ਉਹ ਚਾਨਣ ਪ੍ਰਗਟ ਹੋ ਜਾਂਦਾ ਜੀ, ਉਹ ਚਾਨਣ ਪ੍ਰਗਟ ਹੋ ਜਾਂਦਾ। ਉਹ ਇੱਕ ਜਗਿਆ ਹੋਇਆ ਅੱਗੋਂ ਕਈਆਂ ਨੂੰ ਜਗਾ ਦਿੰਦਾ ਹੈ ਜੀ, ਇੱਕ ਜਗਿਆ ਹੋਇਆ ਅੱਗੋਂ ਕਈਆਂ ਨੂੰ ਜੋੜ ਦਿੰਦਾ ਚੇ। ਸੋ ਮਹਾਰਾਜ ਕਹਿੰਦੇ ਆ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋਤ ਇਸ ਭਾਵੈ ਸੋ ਆਰਤੀ ਹੋਏ। ਗੱਜ ਕੇ ਆਖੋ ਵਾਹਿਗੁਰੂ। ਸੋ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਜੋ ਉਸਨੂੰ ਪਾਉਂਦਾ ਹੈ ਨਾ, ਉਸ ਵਾਹਿਗੁਰੂ ਜੀ ਨੂੰ ਚੰਗਾ ਲੱਗਦਾ ਹੈ, ਅਸਲ ਵਿੱਚ ਉਹੀ ਉਹਦੀ ਪੂਜਾ ਹੈ, ਉਹੀ ਉਹਦੀ ਪੂਜਾ ਹੈ। ਬਾਹਰੀ ਪੂਜਾ ਕੀ, ਐਡੀ ਵੱਡੀ ਪੂਜਾ ਹੋ ਰਹੀ ਹੈ ਰੱਬ ਦੀ। ਬ੍ਰਹਿਮੰਡੀ ਰੂਪ ਦਾ ਜ਼ਿਕਰ ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਜੀ ਨੇ ਕੀਤਾ, ਹਰ ਚਰਨ ਕਮਲ ਮਕਰੰਦ ਲੋਭਿਤ ਮਨੋ ਆਨੰਦ ਨੋ ਮੋਹੇ ਆਹੀ ਪਿਆਸਾ। ਹੁਣ ਮਹਾਰਾਜ ਅੱਗੋਂ ਪਰਮੇਸ਼ਰ ਨੂੰ ਬੇਨਤੀ ਕਰਦੇ, ਹੇ ਪਰਮੇਸ਼ਰ ਜੀ, ਤੁਹਾਡੇ ਚਰਨ ਕਮਲਾਂ ਦਾ ਜਿਹੜਾ ਰਸ ਹੈ ਉਹ ਮਹਾਰਾਜ ਮਕਰੰਦ ਵਰਗਾ, ਸ਼ਹਿਦ ਵਰਗਾ ਹੈ। ਅਤੇ ਜਿਵੇਂ ਸੱਚੇ ਪਾਤਸ਼ਾਹ ਮਹਾਰਾਜ ਸ਼ਹਿਦ ਸਾਰਿਆਂ ਨੂੰ ਚੰਗਾ ਲੱਗਦਾ ਹੈ, ਮਹਾਰਾਜ ਸੱਚੇ ਪਾਤਸ਼ਾਹ ਸ਼ਹਿਦ ਮਿੱਠਾ ਹੁੰਦਾ ਹੈ, ਸ਼ਹਿਦ ਆਨੰਦ ਵਾਲਾ ਹੁੰਦਾ ਹੈ, ਮਹਾਰਾਜ ਤੁਹਾਡੇ ਚਰਨਾਂ ਦਾ ਜਿਹੜਾ ਰਸ ਹੈ ਨਾ, ਸ਼ਹਿਦ ਵਰਗਾ ਹੈ, ਅਤੇ ਮੇਰੀ ਆਤਮਾ ਜਿਹੜੀ ਹੈ ਸਦਾ ਹੀ ਉਹਦੀ ਪਿਆਸੀ ਹੈ, ਭਾਵ ਮੈਂ ਤੁਹਾਡੇ ਚਰਨ ਕਮਲਾਂ ਦਾ ਜਿਹੜਾ ਮਕਰੰਦ ਰਸ ਹੈ ਨਾ, ਉਹਨੂੰ ਛਕਣਾ ਚਾਹੁੰਦਾ, ਨਾਮ ਰੂਪੀ ਰਸ ਨੂੰ। ਉਹਦੇ ਬਾਰੇ ਫਿਰ ਕਹਿੰਦੇ ਆ, ਕਿਰਪਾ ਜਲ ਦੇਹ ਨਾਨਕ ਸਾਰੰਗ ਕਉ, ਹੋਏ ਜਾਤੇ ਤੇਰੇ ਨਾਮ ਵਾਸਾ।
ਭਾਗੋ ਮਹਾਰਾਜ ਸੱਚੇ ਪਾਤਸ਼ਾਹ ਆਪਣੇ ਆਪ ਨੂੰ ਪਪੀਹਾ ਕਹਿ ਰਹੇ ਆ, ਕਹਿੰਦੇ ਹੇ ਵਾਹਿਗੁਰੂ ਮੈਂ ਪਪੀਹੇ ਵਰਗਾ ਹੈ। ਬਬੀਹੇ ਨੂੰ ਸਾਧ ਸੰਗਤ ਜੀ, ਚਾਤਰਕ ਨੂੰ ਕੁਝ ਨਹੀਂ ਚੰਗਾ ਲੱਗਦਾ, ਉਹਨੂੰ ਚੰਗਾ ਲੱਗਦਾ ਆਕਾਸ਼ ਦੀ ਬੂੰਦ। ਬੜਾ ਪਾਣੀ ਹੁੰਦਾ ਉਹਦੇ ਕੋਲ, ਸਮੁੰਦਰਾਂ ਦੇ ਲਾਗੇ ਰਹਿੰਦਾ, ਕਈ ਕੁਝ ਕਰਦਾ, ਪਰ ਉਹ ਪਾਣੀ ਨਾਲ ਨਹੀਂ ਚਿਤ੍ਰਿਪਤ ਹੁੰਦਾ, ਮੂੰਹ ਟੱਡ ਕੇ ਰੱਖਦਾ, ਚਾਤਰਕ ਚਿਤਵਤ ਬਰਸਤ ਮੇਹ। ਮਹਾਰਾਜ ਸੱਚੇ ਪਾਤਸ਼ਾਹ ਬਾਣੀ 'ਚ ਦੱਸਦੇ, ਕਹਿੰਦੇ ਉਹ ਚਿਤਵਦਾ ਰਹਿੰਦਾ, ਕਿਰਪਾ ਸਿੰਧ ਕਰੁਣਾ ਪ੍ਰਭ ਧਾਰ ਹੋ ਹਰ ਪ੍ਰੇਮ ਭਗਤ ਕੋ ਨੇਹ। ਉਹ ਐਂ ਮੁੱਖ ਟੱਡ ਕੇ ਪਿਆਸਾ ਰਹਿੰਦਾ, ਹੇ ਵਾਹਿਗੁਰੂ ਕਿਰਪਾ ਕਰੋ, ਮੀਂਹ ਦੀ ਬੂੰਦ ਮੇਰੇ ਮੁੱਖ ਵਿੱਚ ਪਾਓ। ਅਸਲ ਵਿੱਚ ਉਹ ਮੀਂਹ ਦੀ ਬੂੰਦ ਵਿੱਚ ਨਾ ਇੱਕ ਬੂੰਦ ਹੁੰਦੀ ਹੈ ਸਵਾਂਤੀ, ਸਵਾਂਤੀ ਦੇ ਨਾਲ ਉਹ ਰੱਜਦਾ ਹੈ। ਗੱਜ ਕੇ ਆਖੋ ਵਾਹਿਗੁਰੂ, ਇਹਦੇ ਨਾਲ ਉਹ ਰੱਜਦਾ ਜੇ। ਕਹਿੰਦੇ ਕਿਰਪਾ ਕਰੋ, ਮੈਂ ਬਬੀਹੇ ਵਰਗਾ ਹੈ, ਕਿਰਪਾ ਕਰਕੇ ਮਿਹਰ ਕਰਕੇ ਮੈਨੂੰ ਆਪਣੇ ਨਾਮ ਰੂਪੀ ਜਲ ਦੀ ਇੱਕ ਬੂੰਦ ਮੇਰੇ ਮੁੱਖ ਵਿੱਚ ਪਾ ਦਿਓ, ਮੈਂ ਰੱਜ ਜਾਵਾਂਗਾ, ਮੈਂ ਤ੍ਰਿਪਤ ਹੋ ਜਾਵਾਂਗਾ। ਹੋਏ ਜਾਤੇ ਤੇਰਾ ਨਾਮ ਵਾਸਾ, ਕਹਿੰਦੇ ਤਾਂ ਕਿ ਮੇਰੇ ਅੰਦਰ ਵੀ ਤੇਰੇ ਵਾਹਿਗੁਰੂ ਤੁਹਾਡੇ ਨਾਮ ਦਾ ਵਾਸਾ ਹੋ ਜਾਵੇ ਜੀ, ਮੈਂ ਵੀ ਨਾਮ ਵਿੱਚ ਮਸਤ ਰਹਾਂ। ਇਹ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਸਿੱਖਿਆ ਦਿੰਦੇ। ਤੇ ਹੁਣ ਤੱਕ ਜਿਹੜੇ ਸ਼ਬਦ ਦੇ ਅਰਥ ਸੁਣੇ ਨਾ ਤੁਸੀਂ ਅੱਖਰੀ, ਇਹ ਮਹਾਰਾਜ ਸਾਨੂੰ ਸਿੱਖਿਆ ਦੇ ਰਹੇ ਹੈ। ਭਾਈ ਸਿੱਖੋ, ਵਾਹਿਗੁਰੂ ਜੀ ਦੇ ਚਰਨਾਂ 'ਚ ਇੰਜ ਅਰਦਾਸ ਕਰਿਆ ਕਰੋ, ਹੇ ਮਹਾਰਾਜ ਜਿਵੇਂ ਬਬੀਹਾ ਤਰਸਦਾ ਹੈ ਪਾਣੀ ਦੀ ਬੂੰਦ ਨੂੰ, ਆਕਾਸ਼ ਤੋਂ ਡਿੱਗੇ ਮੈਂ ਤ੍ਰਿਪਤ ਹੋਵਾਂ, ਮਹਾਰਾਜ ਕਿਰਪਾ ਕਰੋ, ਅਸੀਂ ਵੀ ਤੁਹਾਡਾ ਨਾਮ ਰੂਪੀ ਜਲ ਛਕਣ ਨੂੰ ਤਰਸਦੇ, ਸਾਨੂੰ ਵੀ ਨਾਮ ਦੀ ਦਾਤ ਦੇ ਦਿਓ, ਸਾਨੂੰ ਵੀ ਨਾਮ ਦੀ ਦਾਤ ਦੇ ਦਿਓ। ਹੁਣ ਇੱਕ ਗੱਲ ਬੜੇ ਧਿਆਨ ਨਾਲ ਸੁਣੋ, ਗੱਲ ਆਰਤੀ ਦੀ ਕਰਨ ਦੇ ਮਹਾਰਾਜ ਪਰਮੇਸ਼ਰ ਨਾਲ, ਵੀ ਪਰਮੇਸ਼ਰ ਜੀ ਤੁਹਾਡੀ ਆਰਤੀ ਹੋ ਰਹੀ ਹੈ, ਤੁਹਾਡੀ ਆਰਤੀ ਹੋ ਰਹੀ ਬੜੇ ਵੱਡੇ ਪੱਧਰ 'ਤੇ ਹੋ ਰਹੀ ਹੈ, ਪਰ ਅਖੀਰ 'ਤੇ ਸੱਚੇ ਪਾਤਸ਼ਾਹ ਸਿਮਰਨ ਦੀ ਗੱਲ ਦੱਸਦੇ ਹੈ, ਅਖੀਰ 'ਤੇ ਨਾਮ ਦੀ ਗੱਲ ਲੈ ਆਏ, ਅਖੀਰ 'ਤੇ ਨਾਮ ਰਸ ਦੀ ਗੱਲ ਲੈ ਆਏ। ਕਿਉਂ? ਇਹ ਸਾਰੀ ਜਿਹੜੀ ਸੋਝੀ ਹੈ ਇਹ ਨਾਮ ਕਰਕੇ ਹੀ ਪੈਣੀ ਹੈ, ਨਾਮ ਕਰਕੇ ਪੈਣੀ ਹੈ। ਆ ਚਲੋ ਅਸੀਂ ਤਾਂ ਨਕਲ ਮਾਰ ਕੇ ਅਰਥ ਕਰ ਦਿਆਂਗੇ, ਸੰਗਤ ਜੀ ਜਿਹਨਾਂ ਦੇ ਅੰਦਰ ਨਾਮ ਚੱਲ ਪੈਂਦਾ ਹੈ ਨਾ, ਜਿਹੜੇ ਸਿਮਰਨ ਕਰਦੇ ਆ ਉਹ ਨਕਲ ਨਹੀਂ ਮਾਰਦੇ, ਕਿਤਾਬਾਂ ਨਹੀਂ ਪੜ੍ਹਦੇ, ਅਰਥ ਗੁਰਬਾਣੀ ਦੇ ਉਹਨਾਂ ਦੇ ਅੰਦਰ ਹੀ ਪ੍ਰਗਟ ਹੋ ਜਾਂਦੇ ਜੀ, ਅੰਦਰ ਹੀ ਪ੍ਰਗਟ ਹੋ ਜਾਂਦੇ, ਤੱਤ ਬੇਤੇ ਜੂ ਹੋ ਜਾਂਦੇ। ਸੋ ਇਹ ਮਹਾਰਾਜ ਸੱਚੇ ਪਾਤਸ਼ਾਹ ਨੇ ਆਰਤੀ ਦਾ ਸ਼ਬਦ ਉਚਾਰਿਆ, ਹਰ ਰੋਜ਼ ਗੁਰੂ ਘਰ ਵਿੱਚ ਆਰਤੀ ਹੁੰਦੀ ਹੈ, ਅਤੇ ਭਗਤ ਸਾਹਿਬਾਨ ਵੀ ਆਰਤੀ ਦਾ ਜ਼ਿਕਰ ਕਰਦੇ ਆ। ਉਹ ਕਹਿੰਦੇ ਆ, ਹੇ ਵਾਹਿਗੁਰੂ ਨਾਮ ਤੇਰੋ ਤਾਗਾ ਨਾਮ ਫੂਲ ਮਾਲਾ, ਹੇ ਵਾਹਿਗੁਰੂ ਮੈਂ ਵੀ ਤੁਹਾਡੇ ਨਾਮ ਦੀ ਜੋਤ ਜਗਾਉਣੀ ਹੈ। ਆਰਤੀ ਕਰਨ ਵਾਸਤੇ ਜੋਤ ਜਗਾਉਂਦੇ ਆ, ਕਹਿੰਦੇ ਪਰ ਬਾਹਰੀ ਜੋਤ ਨਹੀਂ, ਕਿਰਪਾ ਕਰੋ ਮੇਰੇ ਅੰਦਰ ਨਾਮ ਦੀ ਜੋਤ ਜਗੇ, ਤੁਹਾਡਾ ਨਾਮ ਹੀ ਧਾਗਾ, ਇਹੋ ਹੀ ਫੁੱਲਾਂ ਦੀ ਮਾਲਾ, ਇਹੋ ਹੀ ਘਿਓ ਹੈ, ਨਾਮ ਤੇਰੋ ਬਾਤੀ, ਇਹੋ ਹੀ ਵਿੱਚ ਵੱਟੀ ਹੈ, ਸਭ ਕੁਝ ਨਾਮ ਹੀ ਹੈ। ਅਤੇ ਅਖੀਰ 'ਤੇ ਕੀ ਕਹਿੰਦੇ ਆ, ਨਾਮ ਤੇਰੇ ਕੀ ਜੋਤ ਲਗਾਈ, ਭਇਓ ਜਿਆਰੋ ਪਵਨ ਸਗਲਾਰੇ। ਕਹਿੰਦੇ ਹੁਣ ਇੰਜ ਮਹਿਸੂਸ ਹੁੰਦਾ ਜਦੋਂ ਨਾਮ ਦੀ ਜੋਤ ਅੰਦਰ ਜਗਦੀ, ਸਾਰੇ ਪਾਸੇ ਚਾਨਣ ਹੀ ਚਾਨਣ ਨਜ਼ਰ ਆਉਂਦਾ ਹੈ। ਸੋ ਮਹਾਰਾਜ ਆਰਤੀ ਦੀ ਗੱਲ ਕਰਦਿਆਂ ਕਰਦਿਆਂ ਗੱਲ ਸਿਮਰਨ ਵਾਲੇ ਪਾਸੇ ਲੈ ਗਏ ਜੀ। ਕਿਉਂ? ਗੁਰਬਾਣੀ ਦਾ ਕੋਈ ਸ਼ਬਦ ਪੜ੍ਹਾਂਗੇ ਉਹਦੇ ਵਿੱਚ ਮੁੜ ਕਿੜ ਕੇ ਗੱਲ ਸਿਮਰਨ 'ਤੇ ਆਏਗੀ, ਨਾਮ 'ਤੇ ਆਏਗੀ, ਨਾਮ ਰੂਪੀ ਭੋਜਨ ਦੀ ਆਏਗੀ, ਨਾਮ ਰੂਪੀ ਜਲ ਦੀ ਆਏਗੀ। ਮਹਾਰਾਜ ਧੰਨ ਗੁਰੂ ਨਾਨਕ ਸਾਹਿਬ ਕਿਰਪਾ ਕਰਨ, ਆਓ ਆਪਾਂ ਵੀ ਅਰਦਾਸ ਕਰੀਏ ਸੱਚੇ ਪਾਤਸ਼ਾਹ ਜੀ ਦੇ ਚਰਨਾਂ 'ਚ, ਮਹਾਰਾਜ ਸਾਡੇ 'ਤੇ ਕਿਰਪਾ ਕਰੋ, ਬਖਸ਼ਿਸ਼ ਕਰੋ, ਮਹਾਰਾਜ ਸਾਨੂੰ ਵੀ ਟੁੱਟਿਆਂ ਨੂੰ, ਸੰਸਾਰੀ ਮਾਇਆ ਵਿੱਚ ਫਸਿਆਂ ਹੋਇਆਂ ਨੂੰ,
ਮਹਾਰਾਜ ਕਿਣਕਾ ਭੋਰਾ ਜਿੰਨਾ ਮਹਾਰਾਜ ਸਾਨੂੰ ਵੀ ਦਾਤ ਬਖਸ਼ ਦਿਓ ਜੀ ਨਾਮ ਰੂਪੀ। ਗੁਰਬਾਣੀ ਚ ਬਬੀਹੇ ਦੀ ਪਿਆਸ ਦਾ ਬੜਾ ਹੀ ਜ਼ਿਕਰ ਆਇਆ, ਬਬੀਹਾ ਪ੍ਰਿਓ ਪ੍ਰਿਓ ਕਰੇ, ਪ੍ਰਿਓ ਪ੍ਰਿਓ ਕਰਦਾ, ਪਾਣੀ ਪਾਣੀ ਕਰਦਾ। ਤੇ ਇੱਕ ਥਾਂ ਤੇ ਮਹਾਰਾਜ ਕਹਿੰਦੇ ਆ ਬਬੀਹਾ ਅੰਮ੍ਰਿਤ ਵੇਲੇ ਬੋਲਿਆ। ਹਾਂਜੀ, ਅੰਮ੍ਰਿਤ ਵੇਲੇ ਬੋਲਿਆ ਫਿਰ ਕੀ ਹੋਇਆ, ਤਾਂ ਦਰ ਸੁਣੀ ਪੁਕਾਰ, ਫਿਰ ਮੇਘਾਂ ਨੂੰ ਫੁਰਮਾਨ ਹੋਆ ਬਰਸੋ ਕਿਰਪਾ ਤਾਰ। ਪਿਆਰਿਓ, ਬਬੀਹੇ ਦਾ ਪ੍ਰਮਾਣ ਪਤਾ ਮਹਾਰਾਜ ਕਿਉਂ ਦਿੰਦੇ ਆ? ਉਂਜ ਨਹੀਂ ਸੀ ਦੇਣਾ ਜੇ ਬਬੀਹਾ ਕੁਝ ਸਮਾਂ ਪ੍ਰਯੋਗ ਪ੍ਰਯੋਗ ਕਰਦਾ ਤੇ ਬਾਅਦ ਚੋਂ ਚੁੱਪ ਹੋ ਕੇ ਬਹਿ ਜਾਂਦਾ, ਮਹਾਰਾਜ ਨੇ ਪ੍ਰਮਾਣ ਨਹੀਂ ਦੇਣਾ ਜੀ। ਬਬੀਹਾ ਫਿਰ ਲੱਗਾ ਹੀ ਰਹਿੰਦਾ ਜੀ, ਲੱਗਾ ਹੀ ਰਹਿੰਦਾ, ਅੰਮ੍ਰਿਤ ਵੇਲੇ ਉੱਠਦਾ, ਭਾਵ ਜਦੋਂ ਉਹਨੂੰ ਸੁਰਤ ਆਉਂਦੀ ਹੈ ਉਹ ਬਸ ਡਹਿ ਪੈਂਦਾ ਚ ਜਪਣ ਵਾਸਤੇ, ਪਾਣੀ ਪਾਣੀ ਉੱਤੇ ਤਾਂ ਨੂੰ ਮੁੱਖ ਕਰ ਕਰਕੇ। ਮਹਾਰਾਜ ਕਹਿੰਦੇ ਆ ਫਿਰ ਰੱਬ ਨੇ ਨਾ ਬੱਦਲ ਨੂੰ ਫੁਰਮਾਨ ਕੀਤਾ ਜੀ, ਮੇਘਾਂ ਨੂੰ ਫੁਰਮਾਨ ਫੁਰਮਾਨ ਹੋਆ ਵਰਸੋ ਕਿਰਪਾ ਕਿਰਪਾ ਧਾਰ। ਕਹਿੰਦੇ ਰੱਬ ਨੇ ਬੱਦਲ ਨੂੰ ਆਖਿਆ ਜਾ ਜਾ ਕੇ ਵਰਸ, ਉਹ ਪਾਣੀ ਮੰਗ ਰਿਹਾ ਉਹਨੂੰ ਪਾਣੀ ਮਿਲ ਜਾਵੇ। ਇਹਦਾ ਭਾਵ ਬੰਦਾ ਅਰਦਾਸ ਕਰਨੀ ਨਾ ਛੱਡੇ, ਉੱਤੋਂ ਉੱਤੋਂ ਨਾ ਆਖੇ ਸੱਚੀ ਮੁੱਚੀ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਵਾਹਿਗੁਰੂ ਆਖ ਕੇ ਇਉਂ ਤਰਲਾ ਲਵੇ ਜਿਵੇਂ ਬਬੀਹਾ ਤਰਲੇ ਲੈਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਸਾਡੇ 'ਤੇ ਕਿਰਪਾ ਕਰੋ, ਸਾਨੂੰ ਵੀ ਇਹ ਦਾਤ ਬਖਸ਼ਿਸ਼ ਕਰ ਦਿਓ। ਜੇ ਲੱਗੇ ਰਵਾਂਗੇ ਲੱਗੇ ਰਵਾਂਗੇ, ਇੱਕ ਦਿਨ ਉਹ ਦਿਨ ਆ ਹੀ ਜਾਂਦਾ ਜਦੋਂ ਮੇਘ ਨੂੰ ਪਰਮੇਸ਼ਰ ਦਾ ਫੁਰਮਾਨ ਹੋ ਜਾਂਦਾ ਜੀ, ਮੇਘਾਂ ਨੂੰ ਫੁਰਮਾਨ ਹੋਆ ਵਰਸੋ ਕਿਰਪਾ ਤਾਰ। ਜਿਵੇਂ ਇੱਕ ਦਿਨ ਫਿਰ ਆ ਹੀ ਜਾਂਦਾ ਨਾ ਤੇ ਉਹ ਰੱਜਦਾ ਜੀ, ਉਹ ਤ੍ਰਿਪਤ ਹੁੰਦਾ, ਉਹਦੀ ਪਿਆਸ ਦੂਰ ਹੁੰਦੀ ਹੈ। ਇਸੇ ਤਰ੍ਹਾਂ ਫਿਰ ਜਿਹੜਾ ਅਰਦਾਸ ਕਰੀ ਜਾਂਦਾ ਕਰੀ ਜਾਂਦਾ, ਇੱਕ ਦਿਨ ਫਿਰ ਆ ਹੀ ਜਾਂਦਾ ਜਦੋਂ ਮਹਾਰਾਜ ਅਰਦਾਸ ਸੁਣ ਕੇ ਸਿਮਰਨ ਦਾ ਕਿਣਕਾ ਸਿੱਖ ਦੇ ਹਿਰਦੇ ਵਿੱਚ ਟਿਕਾ ਦਿੰਦੇ। ਤੇ ਮਹਾਰਾਜ ਕੀ ਲਿਖਦੇ, ਕਿਣਕਾ ਇੱਕ ਜਿਸ ਜੀ ਵਸਾਵੇ। ਜਦੋਂ ਬੰਦੇ ਦੇ ਹਿਰਦੇ 'ਚ ਵਾਹਿਗੁਰੂ ਵਸਾ ਦਿੰਦਾ ਨਾ ਨਾਮ ਦਾ ਕਿਣਕਾ, ਫਿਰ ਉਸ ਬੰਦੇ ਦੀ ਮਹਿਮਾ ਵੀ ਕਹਿਣ ਕਥਨ ਤੋਂ ਪਰਾਂ ਦੀ ਹੋ ਜਾਂਦੀ, ਤੇ ਤਾਂ ਕਿ ਮਹਿਮਾ ਗਣੀ ਨਾ ਆਵੇ। ਅੰਦਰੋਂ ਅਰਦਾਸ ਬੇਨਤੀ ਕਰਨੀ, ਸਾਰੀ ਉਮਰ ਹੀ ਕਰਨੀ, ਫਾਰਮੈਲਿਟੀ ਵਾਸਤੇ ਨਹੀਂ ਕਰਨੀ। ਸੰਗਤ ਜੀ, ਆਪਾਂ ਬਹੁਤ ਸਾਰਿਆਂ ਨੇ ਨਾਮਦਾਨ ਦੀ ਜਿਹੜੀ ਅਰਦਾਸ ਹੈ ਫਾਰਮੈਲਿਟੀ ਵਾਸਤੇ ਰੱਖੀ ਹੁੰਦੀ ਜੀ, ਫਾਰਮੈਲਿਟੀ ਵਾਸਤੇ ਮੰਗੀ ਹੁੰਦੀ ਜੀ। ਹਾਂਜੀ, ਉਹ ਕੋਈ ਗੁਰਮੁਖ ਸਨ ਜੀ, ਗੁਰਮੁਖ, ਅਤੇ ਇੱਕ ਸਿੰਘ ਉਹਨਾਂ ਨੂੰ ਮਿਲਣ ਵਾਸਤੇ ਹਰ ਸਾਲ ਜਾਂਦਾ ਸੀ ਅਤੇ ਯਾਤਰਾ ਦੇ ਵਿੱਚ ਹੀ ਉਹਨਾਂ ਦਾ ਪੜਾਅ ਸੀ। ਅਤੇ ਇਸ ਵਾਰ ਕਈ ਜਣੇ ਸਨ ਉਹਦੇ ਨਾਲ, ਕਈ ਜਣੇ ਨਾਲ ਸਨ, ਅਤੇ ਸਾਰੇ ਹੀ ਨਾ ਸਾਧ ਸੰਗਤ ਜੀ ਉਹਨਾਂ ਗੁਰਮੁਖਾਂ ਦੇ ਦਰਸ਼ਨ ਕਰਨ ਚਲੇ ਗਏ। ਅਤੇ ਉਹ ਸਿੰਘ ਕਹਿਣ ਲੱਗਾ ਜੀ ਕੋਈ ਅਰਦਾਸ ਬੇਨਤੀ ਕਰੋ, ਵਾਹਿਗੁਰੂ ਜੀ ਦਾ ਨਾਮ ਸਾਨੂੰ ਵੀ ਪ੍ਰਾਪਤ ਹੋਵੇ, ਨਾਮ ਦੀ ਦਾਤ ਪ੍ਰਾਪਤ ਹੋਵੇ। ਅਤੇ ਉਹ ਨਾਲ ਦੇ ਵੀ ਸਾਰੇ ਕਹਿਣ ਲੱਗ ਪਏ ਜੀ ਵੀ ਸਾਨੂੰ ਵੀ ਨਾਮ ਦੀ ਦਾਤ ਪ੍ਰਾਪਤ ਹੋਵੇ ਜੀ, ਸਾਨੂੰ ਵੀ ਹੋਵੇ ਜੀ। ਅਤੇ ਉਹ ਸਿੰਘ ਦੱਸਦਾ ਕਹਿੰਦੇ ਉਹ ਗੁਰਮੁਖਾਂ ਨੇ ਨਾ ਮੇਰੇ ਮੋਢੇ 'ਤੇ ਹੱਥ ਰੱਖਿਆ ਅਤੇ ਮੈਨੂੰ ਬਾਗ 'ਚ ਲੈ ਗਏ ਇੱਕ ਪਾਸੇ। ਕਹਿੰਦੇ ਵੀ ਹੁਣ ਦੱਸ, ਕਹਿੰਦੇ ਵੀ ਉਹ ਹੀ ਗੱਲ ਜਿਹੜੀ ਉੱਥੇ ਵੀ ਸਾਡੀ ਅਰਦਾਸ ਕਰੋ ਕੋਈ ਨਾਮ ਦੀ ਦਾਤ ਸਾਨੂੰ ਵੀ ਮਿਲੇ। ਇਹੋ ਕਹਿੰਦੇ ਮੈਂ ਕਿਹਾ ਅਤੇ ਇਹੋ ਸਾਥੀ ਕਹਿਣ ਦਏ ਹੈ। ਕਹਿੰਦੇ ਉਹ ਤਾਂ ਜਿਹੜਾ ਮਹਿਕਮਾ ਉਹ ਫੋਟਵਾਂ ਵਾਲਾ ਹੀ ਹੈ ਸਾਰਾ, ਅੱਜ ਕੇ ਆਖੋ ਉਹ ਨਾਮ ਦੀ ਦਾਤ ਉੱਤੋਂ ਉੱਤੋਂ ਮੰਗਣ ਦਏ ਹੈ, ਉਹਨਾਂ ਦਾ ਮਨ ਕੋਈ ਨਹੀਂ ਉਹ ਕਰਦਾ, ਉਹ ਤਾਂ ਤੈਨੂੰ ਸੁਣ ਸੁਣ ਬੋਲੀ ਜਾਂਦੇ, ਆਪਣੇ ਅੰਦਰੋਂ ਨਹੀਂ ਉਹ ਬੋਲਣ ਦਏ। ਅਤੇ ਗੁਰਮੁਖਾ ਜੇ ਅਰਦਾਸ ਕਰਨੀ ਤਾਂ ਗੁਰੂ ਅੱਗੇ ਗੋਡੇ ਰਗੜ, ਇੱਥੇ ਨੱਕ ਰਗੜ, ਗੁਰੂ ਅੱਗੇ ਗੋਡੇ ਟੇਕ, ਤਾਂ ਗੱਲ ਬਣਦੀ ਹੈ। ਉਹ ਬੰਦੇ ਸੁਣੇ ਸੁਣਾਏ ਲੱਗ ਪੈਂਦੇ ਜੀ, ਫਿਰ ਸਾਡੇ 'ਤੇ ਵੀ ਹੋ ਜਾਏ ਕਿਰਪਾ ਜੀ, ਸਾਡੇ 'ਤੇ ਵੀ ਹੋ ਜਾਏ ਜੀ, ਅੰਦਰੋਂ ਨਹੀਂ ਚਾਹੁੰਦੇ ਹੁੰਦੇ।
ਮਹਾਰਾਜ ਅੱਗੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਪਹਿਲੀ ਗੱਲ ਸਾਡੇ ਅੰਦਰੋਂ ਪੁਕਾਰ ਨਿਕਲੇ ਵੀ ਸਾਨੂੰ ਨਾਮ ਦੀ ਦਾਤ ਚਾਹੀਦੀ ਹੈ, ਪੁਕਾਰ ਨਿਕਲੇ। ਜਦੋਂ ਪੁਕਾਰ ਨਿਕਲੇਗੀ ਫਿਰ ਮਿਹਰ ਵੀ ਹੋਏਗੀ ਜੀ, ਫਿਰ ਕਿਰਪਾ ਵੀ ਹੋਏਗੀ। ਆਓ ਬੜੇ ਪ੍ਰੇਮ ਨਾਲ ਸਾਰੀ ਸੰਗਤ, ਵਾਹਿਗੁਰੂ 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 ਵਾਹਿਗੁਰੂ। ਇਹ ਇੰਜ ਕਹਿਣਾ ਜਿਵੇਂ ਪੁਕਾਰ ਨੀ ਕਰੀ ਦੀ, ਤਰਲਾ ਲਈ ਦਾ ਮਹਾਰਾਜ ਦੇ ਚਰਨਾਂ ਚ, ਵਾਹਿਗੁਰੂ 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 ਵਾਹਿਗੁਰੂ। ਸੱਚੇ ਪਾਤਸ਼ਾਹ ਕਿਰਪਾ ਕਰਨ, ਬਖਸ਼ਿਸ਼ ਕਰਨ, ਸਾਨੂੰ ਪਿਆਸ ਵੀ ਲੱਗੇ ਤੇ ਕਿਰਪਾ ਜਲ ਦੇਹੇ ਨਾਨਕ ਸਾਰੰਗ ਕਉ। ਕਿਰਪਾ ਰੂਪੀ ਜਲ ਵੀ ਮਿਲੇ, ਨਾਮ ਚ ਰਹਿਣ ਦਾ ਵੀ ਸਮਾਂ ਮਿਲੇ। ਸੱਚੇ ਪਾਤਸ਼ਾਹ ਮਿਹਰ ਕਰਨ, ਬਖਸ਼ਿਸ਼ ਕਰਨ। ਇਹ ਵਾਰ ਭੰਡੀ ਆਰਤੀ ਸੀ, ਬਾਕੀ ਸਿੱਖ ਨੇ ਚੌਰ ਸਾਹਿਬ ਵੀ ਕਰਨਾ, ਸਿੱਖ ਨੇ ਸਤਿਗੁਰੂ ਜੀ ਦਾ ਸਤਿਕਾਰ ਵੀ ਕਰਨਾ। ਕਿਉਂ? ਗੁਰੂ ਜੀ ਦੀ ਸੇਵਾ ਕਰਕੇ ਸਾਡਾ ਆਪਣਾ ਹੀ ਸਰੀਰ ਸਫਲਾ ਹੋਣਾ ਹੈ, ਆਪਣਾ ਹੀ ਸਰੀਰ ਸਫਲਾ ਹੋਣਾ ਹੈ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਿਸ਼ ਕਰਨੀ, ਦੋਵੇਂ ਹੱਥ ਜੋੜ ਕੇ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕਹੋ